दुनिया है एक रंगमंच, हर बंदा एक्टिंग करदा। दुनिया है एक रंगमंच, हर बंदा एक्टिंग करदा। कोई खुशियां दी, कोई गमियां दी, कोई प्यार दी हामी भरदा। इत्थे चाहे कोई चाचा ताया, चाहे फुफड़ मामा, हर एक बंदा हर रोज़ ही करदा फिरे ड्रामा। कोई करे ड्रामा जान बुझ के कीते वादे भुलण दा, कोई करे ड्रामा दारू पी के घरवाली नूं खुलण दा। साधां अते लीडरां दे कोले ड्रामे करन दे लखां ढंग इस दुनिया विच वेखण नूं मिलदे। मित्रों कई कई रंग दुनिया दे विच वेखण नूं मिलदे। मित्रों कई कई रंग दुनिया दे रंग तमाशा की गल करदा होया मैं हाजर हाँ जगतार सिंह जग्गी। सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल, नमस्कार, अदाब, सलाम है ते हैलो है। नाल नाल बहुत बहुत निघा स्वागत अज दे इस लाइव शो दे विच स्वागत करता हुआ मैं हाजर हाँ जी। नाल नाल कालां सिलसिला भी शुरू हो गया। चलो कालां सिलसिला आप ठहर के शुरू करना। मैं साढ़े दर्शकों दस देव गल मैं की है रंग तमाशे की कि दुनिया एक रंगमंच है, हर बंदा इत्थे आपू अपना किरदार करता। जे असली दुनिया की गल करिए अज जिक्र मैं तां छेड़िया कि 27 मार्च है, कल नूं 27 मार्च हुंदा थिएटर डे। थिएटर डे का मतलब रंगमंच दिवस, तो रंगमंच का मतलब कि असी एक्टिंग करनी है, कोई आर्टिफिशियल चीज़ तुहाडे सामने पेश करनी है जो कि असली नालों भी वधिया लगती है। रंगमंच की गल करन तो पहला मैं दस देवां अज तुसीं मैनूं मेरी स्पीड थोड़ी वधी देखदे होणे आ लगदी है। तो मैं अज कोविड जिहड़ा 19 है, करोना का दूसरा डोज जिहड़ी दूजा टीका लवा के आया। तो मैनू जिवें कि बहुत सारे लोग डरते डराते भी आ हो जाना ऐसा कुछ नहीं। मैं सवेरे कैलीफोर्निया टाइम की गल करिए 9:30 इंजैक्शन लवाया सीगा, तो हुण 8 बजने वाले हो गए लगभग, तो मतलब तकरीबन 11-12 घंटे हो चले, 11 घंटे। तो कोई भी माड़ा असर बिल्कुल नहीं हैगा, सगों वधिया फील हुंदा। एक तो हौसला हो गया क्योंकि भी हुण ये हो गया भी चलो वैसे तो परमात्मा दे हत्थ वच्चा सारा कुछ, एक हौसला हो गया भी चलो हुण सानू डर घट गया। और डॉक्टर भी कहिंदे ने, सारे ये कहिंदे ने भी डर घटिया आ, हटिया नहीं। वो वक्री गल भी अमेरिका दे विच जां होर मुल्कां दे विच ऐसी कोई गल ऐसी कोई खबर सुणन नूं नहीं मिली जिहड़ी भारत सुणन नूं मिलदी है। भाई दोने डोज लग गईआं सी ते फिर भी करोना हो गया, पॉजिटिव हो गया, इहो जिहे काफ़ी केस देखण सुणन नूं समझ दे विच आउंदे आ। तो कोई पता नहीं भाई उत्थे दवाई कहड़ी है पहली गल, तो दूजी गल यह है भी कोई करोना दे दोनों इंजैक्शन लवा के फिर जो ये फील करता भी मैं तो हुण महाराजा बन गया, मैंने तो हुण कासे की भी लोड़ नहीं, तो उदों हो सकता फिर करोना दस दिओ भाई तैनूं ऐसी गल नहीं, इंडिया एड्डी गल भी नहीं हैगी भी दोनों टीके लवा ले तो तू बिल्कुल सुरखरू हो गया। ध्यान रखण की फिर भी लोड़ हैगी है। सो मैं प्रोग्राम शुरू करन तों पहलां साडे जिन्ने दोस्त मित्र भैण भरा लेडीज़ बजुर्ग जो भी जिन्ने भी हैगे ने सारयां नूं इह बेनती करदा भी टीका जिदा जिदा भी सूत लगता कह लो जां जिहदी जिहदी वारी आ गई है वो इंजैक्शन आपां जरूर लवा लीए। और बाइडन साहब ने भी ये गल कही है कि मैं 100 दिनों के तकरीबन सारा बिल्कुल अमरीका जिहड़ा बिल्कुल करोना फ्री कर देना, सुरखरू कर देना अमरीका नूं करोना तो। और नाल दी नाल उन्होंने ये कहा कि मेरी कोशिश ये है कि ऐसी 4 जुलाई जिहड़ी आउणी है लोग पहला वांगू घरां चों बाहर निकल के मनाउणगे, पर हजे उन्होंने ये वादा नहीं किया, दावा नहीं किया, पर वो कहिंदे मेरी कोशिश जिहड़ी ये है कि इस तो भाव ये है कि अप्रैल मई जून 3 महीने 100 दिन ही बनते हैं, 4 जुलाई आने के लगभग 100 दिन ही बनते हैं। यह मतलब यह है भी जुलाई तक साढ़े काफ़ी अमेरिका की गल करिए सारा कुछ सीधा होने की संभावना हैगी है। पंजाब की गल करिए उ पूरी स्पीड कहिंदे बनी हुई है, फिर हजे अप्रैल दे विच होर भी कहिंदे तेज़ हो सकता है। सो ये सारिया चीज़ां नाल नाल चलदियां ने, पर मैं ये बेनती जरूर करनी चाहवागा साडे दर्शकों अपने जस पंजाबी दे जरिए कि भाई ये कोई माड़ी चीज़ नहीं है, चंगी गल हैगी है, चंगी चीज़ है। एक आपां कई कहिंदे जी दर्द हो गया मेरे तो फलाना जिन्ना होया दर्द हुंदा, तो भाई जे करोना दे दर्द नालों ये वड्डा दर्द नहीं हैगा। करोना दे दर्द अगे सारे दर्द ही फिके ने। कोई कहिंदा जी बुखार चढ़ गया उदू बाद मैनूं मैं बड़ा औखा रहा 2 दिन, ओह कहिंदा भाई 2 दिन औखा रहा सारी जिंदगी औखा रहा इन्हां नूं करोना दा, हुण कोई इह तां है नहीं भी भाई कोई पता होवे उहदा भी भाई उह जे होया तां उदू बाद ठीक ही होणा। चलो सारे चढ़दी कला च रहो, तंदरुस्त रहो, आपां इह गल करदे हां। ते अगली गल जिहड़ी आपां थिएटर दी करदे हां, रंगमंच दा वाह वास्ता बहुत सारे लोकां नाल प्यार होऊगा,
मैं अपनी गल करा तो मेरी शुरुआत ही यूं कह लो रंगमंच तो हुई सी, थिएटर तो हुई सी। मैं पहला जिहड़ा मैनूं रोल मिलिया सी निक्का जिहा, तो उदों लत्तां बड़ियां कंबदियां सीगियां। तो इदां ही जदों बंदे नूं जिंदगी दे असली जिंदगी दे विच रोल दिंदा रब वी, चल वी तैनूं आ स्टेज ते भेजता, तो उदों वी बंदा मेरे ख्याल तां ही रोंदा, उदों लत्तां ही कंबदियां हुंदियां बंदे दीआं वी, यार आ कित्थे आ गया, इह काम मेरे वस दा है नहीं जिहड़ा मैनूं हुण करना पैणा। सो असीं दोनों चीज़ां अलग अलग ने और दोनों चीज़ां दा जमीन असमान दा फर्क है। जदों असीं घर दे विच एक्टिंग करदे हां जां दुनिया दे विच एक्टिंग करदे हां जां एक दूजे दे सामने एक्टिंग करदे हां, वो एक्टिंग होर हुंदी। जदों स्टेज ते एक्टिंग करदे हां उस एक्टिंग दा जमीन असमान दा फर्क हुंदा। स्टेज दी एक्टिंग जिहड़ी आ वो है, कोई भी एक्टिंग ला लो, चाहे स्टेज दी ला लो, चाहे घरां दी ला लो, चाहे लीडरां दी ला लो, असल एक्टिंग उही है वी दुनिया सच बन जाए अगली, ये सच, ये सच है वी बिल्कुल सच्ची गल कर रहा, और अपने नाल तोरना दुनिया नूं, चाहे असीं प्रचारक कह लिए कोई, चाहे कोई लीडर कह लिए, चाहे कोई कलाकार कह लिए, अपने नाल तोरन दा मतलब एक्टिंग हैगा। और बहुत सारे, हालांकि मैं भी देखो मैं एक भी जरूर तुहानूं सवाल करना चाहूँगा साडे दर्शकां नूं कि अक्सर कलाकार कहिंदे वी ज़्यादा सिस्टम हुंदे, मेरे हिसाब दे नाल तां हर बंदा ही सिस्टम हुंदा, कलाकारां दे विच कोई एक्स्ट्रा रब ने ग्रीस नहीं भरती हुंदी, ये सिस्टम बनाते तिलक जाते फटाफट अखा के उन्हों के हंझू, पर हो सकता है, पर फिर भी मेरे हिसाब से पूरा हर बंदा सिस्टम होंगे। और मैं अपनी गल करा तो असी एक्टिंग करते सूँ पता भी आ बंदा झूठा मरिया, बंदा ए करता आ ज्यों करता, पर मैं फिल्म देखता हूँ तो फिल्म वधिया हो तो मैं जरूर 5-7 बारी इमोशनल हो जाता, तो घर के भी हैरान होंगे तेन हो गया, तू तो आप लोगों इमोशनल करता तो तू आप हो जाता, पर नहीं वो एक चंगी गल है जो असी नाल तुरते हैं करैक्टर के, सानू उस करैक्टर के कोई अपना नज़र आता जां असी आप अपने आप को खड़ा महसूस करते हैं तो जरूर फिर यह लगता कि भी यह गल वधिया हैगी। सो एक्टिंग की असी गल करिए तो पंजाबी तो फिर ड्रामा ही आता, ड्रामे करता भाई, अक्सर न्याणियों भी कह दें ड्रामे जाना करीजे चल स्कूले तो चुप करके, घरवालियां भी कह दें घरवाली उ ड्रामे जाना करीजे चुप करके, पैसे कढ मैं जाना है बाजार ड्रामे जाना करी जाओ। हाँ तो इदा ही ड्रामिया की गल, पति पत्नी दोनों ही थिएटर करते, दोनों ड्रामे करते, बहुत सारे लोग थिएटर जुड़े भी साढ़े नाल होणगे, स्टेज पर बिल्कुल वधिया रोल उन्होंने करना लोगों जो बाद पता ही हुंदा सी तकरीबन पति पत्नी ने तो वाह ताड़ियां तूड़ियां वज्जनियां, घरे उन्होंने नहीं बनती सी, घरे नहीं बनती सी, एक दिन कित 19-21 होई कोई 19-21 होई तो घर वाले ने वो कि थप्पड़ थुप्पड़ लाता, तो घरवाली रोन लग पई, तो जो रोन लग पी तो वो सस आई घरवाली की बंदे की माँ आई अंदरों भजी भजी, की होया की होया की होया, वो कहती भी इन्हें मैंने मारिया, कहती मैं तुहाडे ड्रामे तो रोज तो तंग आ गई मैं तुहाडे तो, तुम बंदे वांगू रिहा करो घर आराम नाल रहना हुंदा, नहीं नहीं कहती, वो कहती भी इन्हें मैंने सच्ची कुटिया मैंने सच्ची मुरिया, कहती कहती फिर ठीक है मैं सोचा कि ड्रामा ही कर रहे हो, तो ड्रामे घर रैसल रूसल करते होने पेल्ला, तो उन्हें सोचा भी शायद उ चीज़ जी है हूँ करते हैं, तो पर असी असल जिंदगी वाल थोड़ा जिहा जरूर आना चाहते, आप कोशिश यही करी दी असल जिंदगी दे विच साधा ते लीडरां दी गल आई है, लीडरां दे विच भी मैं समझदा बहुत वड्डा एक्टर जिहड़ा हैगा वह भी आप अज देखिए भी किहड़ा हैगा, एक्टर तो भाव यह नहीं भी जिहड़ा झूठ बोलता ना वो एक्टर नहीं है, एक्टर वो है जिहड़ा अपने भाषण दे नाल जे वह हसदा तो लोग हसदे ने, जो सीरियस हुंदा इमोशनल हुंदा तो वह रोंदे ने लोग, जिवें पिछे जे संसद भवन दे विच मोदी साहब जदों गुलाम नबी आजाद उन्हें विदायगी देनी सी तो वह बकायदा 3-4 वारी उन्होंने पानी पीता तो वह लगता सी भी यह इन्हां दा मन भर आया, सच्ची मुची मन जिहड़ा भर आउंदा है, इदां दे लीडर मैं समझदा काफ़ी हैगे आ साडे पंजाब दे विच भी जिहड़े कि जदों भाषण दिंदे ने तो वह इहो जी गल करदे ने वह लोकां नूं नाल तोर लैंदे ने, बहुत सारे प्रचारक साडे ऐसे ने जो अपना प्रचार करते हैं वह, तो प्रचार के खूब हासे ठट्ठे वाली गल् भी उन्होंने होंदिया, तो जो इमोशनल गल् करते हैं तो खूब इमोशनल भी कर देंगे ने लोगों, असल जिंदगी की एक्टिंग जी है घर की एक्टिंग जी है वो अक्सर असी मेरे ख्याल न्याणे बचपन तो शुरू कर न्याणे व्ड्या देख के शुरू करते एक्टिंग जी करते हैं भी हाए मैं माँ स्कूल नहीं जाना बीबी मेरा ढिड दुखदा ढिड बहुत दुखी जाता मैं कि करा, तो वो जी एक्टिंग शुरू करते न्याणे वो वड्डियां तो ही सीखते, न्याणे वड्डे एक्टिंग करते हैं बच्चों के सामने, भी कोई झूठ बोलन की कोई रिश्तेदार आया
ਅਤੇ ਕੋਈ ਕੁਛ ਆਇਆ ਮੌਕੇ ਦੀ ਮਤਲਬ ਐਕਟਿੰਗ ਹਰ ਬੰਦੇ ਨੇ ਕਰਨੀ ਹੁੰਦੀ ਜਿਵੇਂ ਕੋਈ ਕਿਸੇ ਦੇ ਪਹਿਲਾਂ ਘਰ ਬੰਦਾ ਆਇਆ ਕੰਮ ਤੋਂ ਕੋਈ ਕੰਮ ਤੋਂ ਆਇਆ ਅਤੇ ਪਤਾ ਲੱਗਿਆ ਵੀ ਫਲਾਨਾ ਜਿਹੜਾ ਆਪਣਾ ਰਿਸ਼ਤੇਦਾਰ ਹੈ ਭੂਆ ਅਤੇ ਉਹ ਜਿਹੜਾ ਕੋਠੇ ਤੋਂ ਡੈਪੀ ਆ ਅਤੇ ਉਹਦੇ ਸੱਟ ਲੱਗੀ ਲੱਤ ਟੁੱਟ ਗਈ ਹੈ ਫੋਨ ਕਰ ਲਓ ਉਹ ਕਹਿੰਦਾ ਨਹੀਂ ਨਹੀਂ ਕਰ ਲਾਂ ਕੋਈ ਸਵੇਰੇ ਕਰ ਲਾਂਗਾ ਤੱਕ ਨਹੀਂ ਨਹੀਂ ਹੁਣੇ ਕਰ ਲਓ ਫਿਰ ਅਗਲਾ ਕਹਿੰਦਾ ਫੋਨ ਨਹੀਂ ਕਰਿਆ ਸਾਡੇ ਐਡੀ ਵੱਡੀ ਪ੍ਰੋਬਲਮ ਆ ਗਈ ਤੁਸੀਂ ਫੋਨ ਨਹੀਂ ਕਰਿਆ ਹੁਣੇ ਫੋਨ ਕਰ ਲਓ ਉਹ ਸੀਰੀਅਸ ਆ ਭੂਆ ਬੰਦਾ ਫੋਨ ਚੱਕਦਾ ਚੰਗਾ ਭਲਾ ਕਾਕੇ ਬੜਾ ਦੁਖੀ ਹੋ ਕੇ ਅੱਛਾ ਸੱਟ ਲੱਗ ਗਈ ਬਹੁਤ ਦੁੱਖ ਹੋਇਆ ਸੱਚੀ ਮਿਹਨਤ ਹੁੰਦਾ ਪਾਣੀ ਵੀ ਨਹੀਂ ਲੰਘਿਆ ਮੈਂ ਕੰਮ ਤੋਂ ਆਇਆ ਅਤੇ ਮੈਂ ਤਾਂ ਬੜਾ ਔਖਾ ਹੋਇਆ ਚਲੋ ਧਿਆਨ ਰੱਖਿਓ ਭੂਆ ਦਾ ਬਹੁਤ ਮਤਲਬ ਮਾੜੀ ਗੱਲ ਹੋਈ ਬਹੁਤ ਅਫਸੋਸ ਵੀ ਕਰਨਾ ਹੋਵੇ ਇੱਦਾਂ ਕਰ ਕੁਰ ਕੇ ਅਤੇ ਨਾਲ ਦੀ ਨਾਲ ਉਹ ਪਤਾ ਲੱਗਿਆ ਵੀ ਫਲਾਨੇ ਰਿਸ਼ਤੇਦਾਰ ਦੇ ਜਵਾਕ ਹੋਇਆ ਮੁੰਡਾ ਹੋਇਆ ਅਤੇ ਉਹਨੂੰ ਵੀ ਫੋਨ ਕਰਨਾ ਬਣਦਾ ਚੱਲ ਉਹ ਕਹਿੰਦਾ ਲੱਗਦੇ ਹੱਥ ਲਿਆ ਇਹ ਵੀ ਕੰਮ ਨਿਬੇੜਦਾ ਉਹ ਕਿਹੜਾ ਸਵੇਰੇ ਕਰਦਾ ਫਿਰੂਗਾ ਨਾਲ ਨਾਲ ਬੰਦੇ ਨੇ ਪੈਗ ਲਾਇਆ ਅਤੇ ਨਾਲ ਦੀ ਨਾਲ ਮੈਂ ਕਹਿੰਦਾ ਭਾਅ ਜੀ ਨਜ਼ਾਰੇ ਆ ਗਏ ਜਦੋਂ ਮੈਨੂੰ ਪਤਾ ਲੱਗਿਆ ਮੇਰਾ ਤਾਂ ਸਿਰ ਖੂਨ ਵੱਧ ਗਿਆ ਆਏ ਹਾਏ ਹਾਏ ਮੈਂ ਤਾਂ ਉਹਦਾ ਪਾਰਟੀ ਕਰੀ ਜਾਂਦਾ ਜਦੋਂ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਮੁੰਡਾ ਹੋਇਆ ਵਾਹ ਜੀ ਵਾਹ ਜੀ ਸੋ ਇਹ ਇੱਕ ਐਕਟਿੰਗ ਮਜਬੂਰੀ ਹੈਗੀ ਜਿਹੜੀ ਸਾਨੂੰ ਕਰਨੀ ਪੈਂਦੀ ਹੈ ਅਕਸਰ ਡਬਲ ਸਟੈਂਡਰਡ ਸੋਚ ਜਿਹੜੀ ਸਾਡੀ ਹੈਗੀ ਹੈ ਡਬਲ ਅਸੀਂ ਅਕਸਰ ਗੱਲ ਕੀਤੀ ਦਿਲ 'ਚ ਕੁਛ ਹੋਰ ਹੁੰਦਾ ਅਤੇ ਉੱਪਰੋਂ ਕੁਛ ਹੁੰਦਾ ਉੱਪਰੋਂ ਉੱਪਰੋਂ ਅਸੀਂ ਕਿਸੇ ਨਾਲ ਅਫਸੋਸ ਕਰ ਰਹੇ ਹੁੰਦੇ ਕਿਸੇ ਗੱਲ ਦਾ ਦਿਲ ਦੇ ਵਿੱਚ ਸੋਚ ਰਹੇ ਹੁੰਦੇ ਕੋਈ ਨਾ ਕੋਈ ਹੋਰ ਗੱਲ ਚੰਗੀ ਜਾਂ ਕੋਈ ਪੈਸੇ ਪੂਸੇ ਸੋਚੀ ਜਾਣੀ ਕਈ ਵਾਰੀ ਧਿਆਨ ਅੱਧਾ ਅਫਸੋਸ ਹੀ ਹੁੰਦਾ ਅੱਧਾ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਗੱਲ ਕੀ ਕੀਤੀ ਹੈ ਮੁੜ ਕੇ ਅਗਲਾ ਪੁੱਛਣਾ ਪੈਂਦਾ ਵੀ ਹੈ ਕੀ ਕਹਿੰਦੇ ਹੋ ਸੋ ਅਸਲ ਜ਼ਿੰਦਗੀ ਦੀ ਐਕਟਿੰਗ ਜਿਹੜੀ ਆ ਉਹ ਜ਼ਿਆਦਾ ਖਤਰਨਾਕ ਆ ਸਟੇਜ ਦੀ ਐਕਟਿੰਗ ਜਿਹੜੀ ਆ ਜਿੰਨੇ ਫਿਲਮੀ ਕਲਾਕਾਰ ਨੇ ਸਾਰੇ ਵੱਡੇ ਕਲਾਕਾਰ ਕਹਿ ਸਕਦੇ ਅਸੀਂ ਸਾਰੇ ਥੀਏਟਰ ਦੀ ਉਪਜ ਨੇ ਇਹ ਓਮਪੁਰੀ ਅਨੁਪਮ ਖੇਰ ਨਸੀਰੁਦੀਨ ਸ਼ਾਹ ਸਵਾਨਾ ਆਜ਼ਮੀ ਸਿਮਤਾ ਪਾਟਲ ਸਾਰੇ ਇਹ ਥੀਏਟਰ ਦੀ ਉਪਜ ਨੇ ਈਵਨ ਹੁਣ ਤੱਕ ਥੀਏਟਰ ਕਰਦੇ ਨੇ ਆਹ ਪ੍ਰੇਸ਼ ਰਾਵਲ ਦਾ ਤੁਸੀਂ ਦੇਖਿਆ ਹੋਣਾ ਡਰਾਮਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਕਰਕੇ ਗਏ ਸੀਗੇ ਇਹ ਵੀ ਹੁਣ ਤੱਕ ਕਰਦੇ ਨੇ ਅਸੀਂ ਵੀ ਥੀਏਟਰ ਕੀਤਾ ਬਾਕੀ ਹੋਰ ਸਾਰੇ ਬਹੁਤ ਸਾਰੇ ਥੀਏਟਰ ਇੱਥੇ ਅਮਰੀਕਾ ਦੇ ਵਿੱਚ ਵੀ ਲੋਕ ਹੈਗੇ ਨੇ ਜਿਨ੍ਹਾਂ ਨੇ ਥੀਏਟਰ ਨੂੰ ਕਾਫੀ ਹੱਦ ਤੱਕ ਜਿੰਦਾ ਰੱਖਿਆ ਹੋਇਆ ਸੋ ਅੱਜ ਅਸੀਂ ਗੱਲ ਕਰਾਂਗੇ ਜੀ ਇਹ ਜ਼ਿੰਦਗੀ ਜਿਹੜੀ ਸਾਡੀ ਹੈਗੀ ਹੈ ਇੱਕ ਰੰਗ ਮੰਚ ਹੈ ਵੈਸੇ ਤਾਂ ਕਾਹਨੂੰ ਕਿਸੇ ਨੇ ਹੁਣ ਦੱਸਣਾ ਟੀ ਵੀ ਦੇ ਉੱਪਰ ਫਿਰ ਵੀ ਕੋਈ ਹੋਵੇ ਕਦੇ ਐਕਟਿੰਗ ਕੀਤੀ ਹੋਵੇ ਕਿਸੇ ਸਾਹਮਣੇ ਘਰਵਾਲੀ ਸਾਹਮਣੇ ਤਾਂ ਬਹੁਤ ਸਾਰੇ ਬੰਦੇ ਕੰਮ ਕਰਦੇ ਮਤਲਬ ਇੱਕ ਇਹ ਵੀ ਹੈਗਾ ਕਹਿੰਦੇ ਵੀ ਘਰ ਵਾਲਿਆਂ ਨੂੰ ਇਹ ਸਲਾਹ ਵੀ ਦਿੱਤੀ ਸੀ ਕਿਸੇ ਸਿਆਣੇ ਨੇ ਵੀ ਘਰ ਜੇ ਖੁਸ਼ ਰਹਿਣਾ ਤਾਂ ਤੁਸੀਂ ਘਰ ਵੜਦਿਆਂ ਸਾਰ ਹੀ ਮੂੰਹ ਇਉਂ ਕਰ ਲੈਣਾ ਜਿਵੇਂ ਕਰੋੜਾਂ ਦਾ ਘਾਟਾ ਪੈ ਗਿਆ ਹੋ ਐਕਟਿੰਗ ਕਰਨੀ ਹੈ ਐਕਟਿੰਗ ਕਰਨੀ ਬਸ ਪੁੱਛਣਾ ਘਰ ਨੂੰ ਆਏ ਹੋਏ ਹੋਏ ਮੈਂ ਕਿਹਾ ਬਾਹਲਾ ਮਨ ਖਰਾਬ ਹੋਇਆ ਪਿਆ ਚੱਲ ਕੋਈ ਨਹੀਂ ਚੱਲ ਕੋਈ ਨਹੀਂ ਕੋਈ ਕੋਈ ਨਹੀਂ ਕੋਈ ਨਹੀਂ ਇੱਦਾਂ ਹੁੰਦਾ ਉਹ ਘਰ ਵਾਲੀ ਸਿੰਪਤੀ ਹੁੰਦੀ ਨਹੀਂ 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 ਦੱਸੋ ਤੁਸੀਂ ਕੀ ਹੋਇਆ ਨਹੀਂ ਨਹੀਂ ਮੈਂ ਕਰ ਲਿਆ ਉਹ ਤੁਹਾਡਾ ਸਿਰ ਘੁੱਟਣਾ ਤੁਹਾਡਾ ਅਤੇ ਜਦੋਂ ਬੰਦੇ ਦਾ ਮੂਡ ਆਫ ਹੋਏਗਾ ਬੰਦਾ ਇੱਦਾਂ ਹੋਏਗਾ ਵੀ ਜਿਵੇਂ ਲੁੱਟਿਆ ਹੁੰਦਾ ਤਾਂ ਉਦੋਂ ਕਿਹਾ ਜਾਂਦਾ ਮੈਂ ਇਹ ਨਹੀਂ ਗੱਲ ਕਹਿੰਦਾ ਸਿਆਣੇ ਕਹਿੰਦੇ ਨੇ ਉਦੋਂ ਕਿਹਾ ਜਾਂਦਾ ਵੀ ਘਰ ਵਾਲੀ ਉਹ ਜ਼ਿਆਦਾ ਖੁਸ਼ ਹੁੰਦੀ ਜੇ ਬੰਦਾ ਬਾਹਰੋਂ ਖੁਸ਼ ਆਵੇ ਅਤੇ ਫਿਰ ਉਹਨੇ ਟੇਢੀ ਟੇਢੀ ਅੱਖਰਾਂ ਦੇਖਦੇ ਵੀ ਖੁਸ਼ ਕਿਉਂ ਇੰਨਾ ਹੈ ਕਿੱਥੋਂ ਆਇਆ ਹੋਇਆ ਸੋ ਇਹ ਜ਼ਿੰਦਗੀ ਦੀਆਂ ਐਕਟਿੰਗਾਂ ਨੇ ਸੋ ਵਰਲਡ ਥੀਏਟਰ ਡੇ ਕੱਲ੍ਹ ਨੂੰ ਇਹ ਮੇਰੇ ਖਿਆਲ ਇਹ 27 ਮਾਰਚ 1961 ਨੂੰ ਸ਼ੁਰੂ ਹੋਇਆ ਸੀ ਥੀਏਟਰ ਨੂੰ ਸਮਰਪਿਤ ਔਰ ਅਸੀਂ ਥੀਏਟਰ ਦੀ ਗੱਲ ਕਰੀਏ ਇੱਥੋਂ ਦੇ ਥੀਏਟਰ ਦੀ ਗੱਲ ਕਰੀਏ ਆਏ ਹਾਏ ਹਾਏ ਕਿ ਬਹੁਤ ਮਹਿੰਗੇ ਮਹਿੰਗੇ ਥੀਏਟਰ ਆ ਸਾਡੇ ਵੇਲੇ ਥੀਏਟਰ ਜਦੋਂ ਹੁੰਦਾ ਸੀ ਉਦੋਂ ਇਹ ਹੁੰਦਾ ਸੀ ਭਾਈ ਕੋਈ ਪੈਸਾ ਨਹੀਂ ਮਿਲਣਾ ਡੇਢ ਡੇਢ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਰਹਿਸਲਾਂ ਉਦੋਂ ਬਾਅਦ ਸ਼ੋਅ ਕਰਕੇ ਆਉਣੇ ਅਤੇ ਘਰੋਂ ਘਰੀ ਹੁਣ ਥੀਏਟਰ ਕਾਫੀ ਉੱਧਰ ਉੱਪਰ ਹੋਇਆ ਸੋ ਥੀਏਟਰ ਦੀਆਂ ਗੱਲਾਂ ਕਰਾਂਗੇ ਅਸਲੀ ਥੀਏਟਰ ਦੀਆਂ ਕਰਾਂਗੇ ਰੰਗਮੰਚ ਦੀਆਂ ਕਰਾਂਗੇ ਜ਼ਿੰਦਗੀ ਦੇ ਰੰਗਮੰਚ ਦੀਆਂ ਕਰਾਂਗੇ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਸਿਲਸਿਲਾ ਵੀ ਸ਼ੁਰੂ ਕਰਾਂਗੇ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਹਾਂ ਜੀ ਵੈਸੇ ਤਾਂ ਦੇਖਿਆ ਜਾਵੇ ਤਾਂ ਰੋਜ਼ ਆਪਾਂ ਵੀ ਡਰਾਮਾ ਹੀ ਕਰਦੇ ਇੱਥੇ ਬੈਠ ਕੇ ਹੋਰ ਤਾਂ ਗੱਲਾਂਬਾਤਾਂ ਕਰਦੇ ਜਿਹੜੀਆਂ ਤੁਹਾਡੇ ਨਾਲ ਅਤੇ ਅਸਲ ਜ਼ਿੰਦਗੀ ਦੇ ਡਰਾਮੇ ਦੀ ਗੱਲਾਂ ਮੈਂ ਦੋ ਤਿੰਨ ਚੇਤੇ ਆ ਗਈਆਂ ਤੁਹਾਡੇ ਨਾਲ ਕਰਦੇ ਸਾਂਝੀਆਂ ਇੱਧਰਲੇ ਮੁਲਕਾਂ ਦੀ ਚਲੋ ਗੱਲ ਕਰਦੇ ਹਾਂ ਇੱਧਰਲੇ ਮੁਲਕਾਂ ਦੇ ਵਿੱਚ ਵੀ ਅਸੀਂ ਅਕਸਰ ਡਰਾਮਾ ਕਰਦੇ ਹਾਂ ਸਾਡੇ ਦੋਸਤ ਵੀ ਤਾਂ ਕਿਤੇ ਬੈਠੇ ਸੀਗੇ ਦੱਸਦੇ ਸੀ ਦੱਸਣ ਲੱਗ ਪਏ ਇੱਧਰਲੇ ਮੁਲਕਾਂ ਦੀਆਂ ਗੱਲਾਂ ਕਰਨ ਲੱਗ ਪਏ ਵੀ ਓਵਰ ਸਪੀਡ ਹੋ ਗਈ ਗੱਡੀ ਦੀ ਓਵਰ ਸਪੀਡ ਹੋ ਗਈ ਅਤੇ ਨਾਲ ਵੀ ਲੇਟ ਹੋ ਗਏ ਹੋ ਰਹੇ ਸੀ ਕਿਤੇ ਜਾਣਾ ਸੀਗਾ ਪੁਲਿਸ ਵਾਲੇ ਲਾਈਟਾਂ ਮਾਰੀਆਂ ਅਤੇ ਸਾਈਡ 'ਤੇ ਲਾ ਲਿਆ ਵੀ ਓਵਰ ਸਪੀਡ ਤੁਸੀਂ ਅਤੇ ਉਦੋਂ ਕਹਿੰਦੇ ਜੀ ਉੱਥੇ ਵੀ ਐਕਟਿੰਗ ਇਹੋ ਜਿਹੀ ਕਰੀਦੀ ਹੈ ਜਿਹਦਾ ਹਿਸਾਬ ਕੋਈ ਨਹੀਂ ਪੁਲਿਸ ਵਾਲਾ ਤਾਂ ਸਗੋਂ ਜਾਂਦਾ ਹੋਇਆ ਹਮਦਰਦੀ ਦੇ ਬੋਲ ਬੋਲ ਕੇ ਜਾਂਦਾ ਉਹਨੂੰ ਕਹਿਣਾ ਜੀ ਸਰ ਸਰ ਮਤਲਬ ਪੁੱਛੋ ਨਾ ਜੀ ਮੈਨੂੰ ਤਾਂ ਡਾਇਬਿਟੀਜ਼ ਹੋਈ ਹੈ ਬਾਥਰੂਮ ਮੇਰੇ ਕੋਲ ਰੁਕਦਾ ਨਹੀਂ ਹੈਗਾ ਜਾਂ ਨਾਲ ਜਿਹੜਾ ਕੋਈ ਬੈਠਾ ਘਰ ਵਾਲੀ ਬੈਠੀ ਕੋਈ ਵੀ ਬੈਠਾ ਤਾਂ ਨਾਲ ਉਹਦਾ ਜਾਂ ਦੱਸ ਦੇਣਾ ਜਾਂ ਉਹਨੂੰ ਪਹਿਲਾਂ ਸਮਝਾਉਣਾ ਕਹਿੰਦਾ ਜੀ ਵੀ ਤੂੰ ਐਕਟਿੰਗ ਕਰਨੀ ਆ ਵੀ ਰੁਕਣ ਦੀ ਦੇਰ ਆ ਪੁਲਿਸ ਵਾਲਾ ਹਜੇ ਬਾਅਦ 'ਚ ਆਊਗਾ ਤਾਂ ਤੂੰ ਭੱਜ ਕੇ ਉੱਤਰ ਕੇ ਤੂੰ ਮਤਲਬ ਸਟੋਪ ਸਾਈਨ ਜਿੱਥੇ ਵੀ ਤੂੰ ਬਾਥਰੂਮ ਵੱਲ ਨੂੰ ਜਾਣਾ
ਤੇ ਉਹ ਉੱਤਰ ਕੇ ਜਾਣ ਲੱਗੀ ਕਹਿੰਦੇ ਤੇ ਉਹ ਪੁਲਿਸ ਵਾਲਾ ਕਹਿੰਦਾ ਨਹੀਂ ਸਟਾਪ, ਉਹ ਕਹਿੰਦਾ ਜੀ ਇਹ ਪ੍ਰੋਬਲਮ ਆ ਇਹਨੂੰ ਤਾਂ ਕਰਕੇ ਇਹਨੂੰ ਜਾਣਾ ਪੈਣਾ। ਤਾਂ ਪੁਲਿਸ ਵਾਲਾ ਵੀ ਇੱਕ ਮੁੜ ਕੇ ਕਹਿੰਦਾ ਠੰਡਾ ਜਿਹਾ ਹੋ ਗਿਆ, ਇਹੋ ਜਿਹੀ ਐਕਟਿੰਗ ਕਈ ਬੰਦੇ ਪੁਲਿਸ ਵਾਲੇ ਕਰਦੇ, ਪਰ ਪੁਲਿਸ ਵਾਲੇ ਕਈ ਵਾਰ ਮਹਿੰਗੀ ਪੈ ਜਾਂਦੀ ਐਕਟਿੰਗ। ਕਿਉਂਕਿ ਜਦੋਂ ਅਸੀਂ ਘਰ 'ਚ ਗੱਲ ਕਰਦੇ ਹਾਂ ਤਾਂ ਨਿਆਣੇ ਵਿਚਾਰਿਆਂ ਨੂੰ ਕੀ ਪਤਾ, ਛੋਟੇ ਛੋਟੇ ਨਿਆਣੇ ਹੁੰਦੇ, ਉਹਨਾਂ ਨੂੰ ਕੁਛ ਪਤਾ ਨਹੀਂ ਹੁੰਦਾ ਵੀ ਕੀ ਗੱਲ ਕਰਨੀ, ਕੀ ਕਰ ਰਹੇ, ਕੀ ਨਹੀਂ ਕਰ ਰਹੇ। ਕੋਈ ਪਿੰਡ ਦੇ ਵਿੱਚੋਂ ਬਜ਼ੁਰਗ ਲੇਡੀ ਸ਼ਹਿਰ ਦੇ ਵਿੱਚ ਆਈ, ਆਪਣੇ ਮੁੰਡੇ ਕੋਲ, ਨੂੰਹ ਕੋਲ, ਪੋਤੇ ਪੋਤੀਆਂ ਕੋਲ ਆਈ, ਅਤੇ ਆ ਕੇ ਇੱਕ ਦੋ ਦਿਨ ਹੋਏ ਸੀ ਅਜੇ, ਤਾਂ ਪੋਤੀ ਉਹਦੀ ਆਪਦੀ ਗੋਦੀ 'ਚ ਆ ਕੇ ਭੱਜ ਕੇ ਬਹਿ ਗਈ, ਗੋਦੀ 'ਚ ਬੈਠ ਕੇ। ਦਾਦੀ ਮਾਂ, ਦਾਦੀ ਅੰਮ, ਉਹ ਕਹਿੰਦੇ ਤੁਸੀਂ ਤੁਸੀਂ ਆਈਟਮਾਂ ਕਰਦੇ ਹੋ? ਕਹਿੰਦੇ ਆਈਟਮਾਂ ਕਰਦੇ, ਕਿਹੜੀ ਆਈਟਮਾਂ? ਮਤਲਬ ਤੁਸੀਂ ਡਰਾਮੇ ਕਰਦੇ ਹੋ? ਦਾਦੀ ਮਾਂ, ਮੈਨੂੰ ਦਿਖਾਓ ਨਾ ਕੋਈ ਡਰਾਮਾ ਕਰਕੇ, ਤੁਸੀਂ ਡਰਾਮੇ ਕਰਦੇ ਹੋ, ਤੁਸੀਂ ਐਕਟਿੰਗ ਕਰਦੇ, ਮੈਨੂੰ ਡਰਾਮਾ ਕਰਕੇ ਦਿਖਾਓ ਨਾ ਕੋਈ। ਉਹ ਕਹਿੰਦੇ ਮੈਂ ਕਿਹੜੀ ਐਕਟਿੰਗ ਕਰਦੀ? ਤੈਨੂੰ ਕਿਹਨੇ ਕਹਿਤਾ? ਨਹੀਂ ਕਹਿੰਦੀ, ਤੁਹਾਡੇ ਆਉਣ ਤੋਂ ਪਹਿਲਾਂ ਨਾ ਮੰਮੀ ਪਾਪਾ ਨੂੰ ਕਹਿ ਰਹੇ ਸੀਗੇ ਵੀ ਹੁਣ ਬੁੱਢੀ ਨੇ ਆ ਜਾਣਾ ਪਿੰਡੋਂ, ਤਾਂ ਹੁਣ ਰੋਜ਼ ਡਰਾਮੇ ਹੋਇਆ ਕਰਨਗੇ। ਹੁਣ ਉਹ ਕਿਹੜੇ ਡਰਾਮੇ ਕਹਿੰਦੀ ਸੀ ਅਤੇ ਉਹ ਕਿਹੜੇ ਕਹਿੰਦੇ ਸੀ, ਇਹ ਸਾਰੀਆਂ ਦੇਖਣ ਸੁਣਨ ਵਾਲੀਆਂ ਗੱਲਾਂ। ਚਲੋ ਇੱਕ ਵੀਡੀਓ ਛੋਟੀ ਜਿਹੀ ਹੈਗੀ, ਚਲੋ ਇਸ ਸੈਗਮੈਂਟ ਦੇ ਐਂਡ 'ਤੇ ਫਿਰ ਦਿਖਾ ਦਾਂਗੇ ਆਪਾਂ, ਕਾਲਾਂ ਲੈ ਲੈਂਦੇ ਹਜੇ, ਕਾਲਾਂ ਵਾਲਾ ਸਿਲਸਿਲਾ ਸ਼ੁਰੂ ਕਰ ਲੈਂਦੇ ਹਾਂ। ਅਤੇ ਫਿਰ ਉਸ ਤੋਂ ਬਾਅਦ ਰਾਣਾ ਰਣਵੀਰ ਦੀ ਵੀਡੀਓ ਹੈ, ਅਤੇ ਉਹ ਬਹੁਤ ਵਧੀਆ ਸੋਲੋ ਪਲੇਅ ਕਰਦਾ, ਬਹੁਤ ਵਧੀਆ ਕੀਤੇ ਨੇ ਉਹਨੇ ਡਰਾਮੇ। ਨਾਟਕ ਦੀ ਗੱਲ ਕਰੀਏ ਤਾਂ ਉਹ ਜਿਹੜੀ ਆਮ ਸਟੇਜ ਵਾਲੀ ਜਿਹੜੀ ਐਕਟਿੰਗ ਆ, ਸਟੇਜ ਵਾਲੇ ਡਰਾਮੇ ਆ, ਉਹ ਵੀ ਦਿਖਾਵਾਂਗੇ, ਨਾਲ ਨਾਲ ਜਿਹੜੇ ਆਪਣੇ ਡਰਾਮੇ ਆ ਉਹ ਵੀ ਗੱਲਾਂ ਬਾਤਾਂ ਕਰਾਂਗੇ। ਹਾਂਜੀ ਧੀਰ ਸਾਹਿਬ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਹੋ ਜੀ? ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਕਿਹਾ ਆਮ ਜ਼ਿੰਦਗੀ 'ਚ ਤੁਸੀਂ ਕਹਿ, ਵੈਸੇ ਉਹਦਾ ਥੀਏਟਰ ਕਰਨ ਦਾ ਮੌਕਾ ਮਿਲਿਆ ਜੀ ਕਦੇ? ਹਾਂਜੀ ਸਕੂਲ 'ਚ। ਅੱਛਾ, ਸਕੂਲ 'ਚ ਕੀਤਾ? ਹਾਂਜੀ, ਕਿਉਂਕਿ ਮੈਂ ਬਾਲ ਦਰਬਾਰ ਦਾ ਸੈਕਟਰੀ ਵੀ ਹੁੰਦਾ ਸੀ, ਕਲਾਸ ਦਾ ਮੋਨੀਟਰ ਵੀ ਹੁੰਦਾ ਸੀ। ਅੱਛਾ ਜੀ। ਤੇ ਉਹਦੇ ਉਸ ਵੇਲੇ ਸਾਨੂੰ ਸਾਡੇ ਜਿਹੜੇ ਗਿਆਨੀ ਮਾਸਟਰ ਸਰਦਾਰ ਉਜਾਗਰ ਸਿੰਘ ਹੁੰਦੇ ਸੀ, ਮੇਰੇ ਮਾਣ ਯੋਗ, ਮੈਂ ਉਹਨਾਂ ਨੂੰ ਕਦੇ ਨਹੀਂ ਭੁੱਲ ਸਕਦਾ ਜੀ, ਉਹਨਾਂ ਨੇ ਸਾਨੂੰ ਰਾਜਾ ਹਰੀਸ਼ ਚੰਦਰ ਦਾ ਨਾਟਕ ਸਿਖਾਇਆ ਸੀ। ਅੱਛਾ ਜੀ। ਹਾਂਜੀ, ਔਰ ਤਕਰੀਬਨ ਇੱਕ ਹਫ਼ਤਾ ਚੱਲਿਆ ਸੀ, ਬੜਾ ਸ਼ਾਨਦਾਰ ਨਾਟਕ ਸੀ। ਤੇ ਆਪਣੇ ਡਿਸਟ੍ਰਿਕਟ ਐਜੂਕੇਸ਼ਨ ਇੰਸਪੈਕਟਰ ਵੀ ਆਏ ਸੀ, ਇਨਾਮ ਵੀ ਦਿੱਤਾ ਗਿਆ ਸੀ। ਉਹ ਇਨਾਮ ਸ਼ੀਟ ਅੱਜ ਤੱਕ ਉਹ ਗੌਰਮੈਂਟ ਹਾਇਰ ਸੈਕੰਡਰੀ ਸਕੂਲ ਦਿੰਦਿਆਲੀ, ਜ਼ਿਲ੍ਹਾ ਲੁਧਿਆਣਾ ਵਿੱਚ ਪਈ ਆ ਉੱਥੇ। ਵਾਹ ਜੀ ਵਾਹ। ਤੇ ਤੁਹਾਡਾ ਕਿਸ ਤਰ੍ਹਾਂ ਦਾ ਸੀ ਕਰੈਕਟਰ ਉਹਦੇ 'ਚ? ਮੇਰਾ ਰੋਲ ਸੀ ਜੀ ਜਿਹੜਾ ਉਹ ਸੀਗਾ, ਇੱਕ ਕਿਸਮ ਦਾ ਕਰੈਕਟਰ ਰੋਲ ਸੀ, ਇੱਕ ਆਮ ਬੰਦਾ ਜਿਹੜਾ ਗਰੀਬ, ਉਹ ਰਾਜਾ ਹਰੀਸ਼ ਚੰਦਰ ਦੇ ਕੋਲ ਜਾਂਦਾ। ਉਹਦੇ ਵਿੱਚ ਰਾਜਾ ਹਰੀਸ਼ ਚੰਦਰ ਨੇ ਸਭ ਕੁਛ ਹੀ ਦਾਨ ਕਰ ਦਿੱਤਾ ਸੀ ਜੀ, ਛੱਡ ਦਿੱਤਾ ਸੀ। ਤੇ ਉਹ ਬੜਾ ਮਜ਼ੇਦਾਰ ਵੈਸੇ ਰੋਲ ਸੀਗਾ। ਤੇ ਉਹ ਜਿਹੜਾ ਸੀਗਾ ਉਹਦੇ ਕੋਲ ਗਿਆ, ਉਹਨੇ ਬਹੁਤ ਘੱਟ ਲਿਆ ਵੀ ਮੈਂ ਇੰਨਾ ਨਹੀਂ ਲੈ ਸਕਦਾ, ਕਿਉਂਕਿ ਪੁਰਾਣੇ ਜਿਹੜੇ ਲੋਕ ਹੁੰਦੇ ਸੀ ਨਾ, ਬੜੇ ਉਦਾਰਵਾਦੀ ਹੁੰਦੇ ਸੀ, ਉਹਨਾਂ ਨੂੰ ਕੋਈ ਇੰਨਾ ਅੱਜ ਦੇ ਲੀਡਰਾਂ ਵਾਂਗੂ ਜਾਂ ਅੱਜ ਦੇ ਲੋਕਾਂ ਵਾਂਗੂ ਕੋਈ ਜ਼ਿਆਦਾ ਸ਼ੌਕ ਨਹੀਂ ਸੀ ਹੁੰਦਾ ਬਹੁਤੇ ਅਮੀਰ ਬਣਦਾ। ਰਾਜਾ ਹਰੀਸ਼ ਚੰਦਰ ਤਾਂ ਫਿਰ ਆਪ ਬਾਅਦ ਦੇ ਵਿੱਚ ਆਪ ਵੀ ਫਕੀਰ ਬਣ ਜਾਂਦਾ ਸੀ, ਦੁਨੀਆਂ ਛੱਡ ਕੇ ਚਲੇ ਜਾਂਦਾ ਸੀ। ਅੱਛਾ ਜੀ। ਹਾਂਜੀ ਹਾਂਜੀ। ਹੁਣ ਜਿਹੜਾ ਇਹ ਦੇਖੋ ਜੀ, ਇਹ ਹਰੀਸ਼ ਚੰਦਰ ਜੀ ਤੁਸੀਂ ਗੱਲ ਕੀਤੀ ਹੈ, ਆਪਾਂ ਪਹਿਲਾਂ ਪੜ੍ਹਦੇ ਰਹੇ ਸੀ ਕਿਤਾਬਾਂ ਦੇ ਵਿੱਚ। ਅਤੇ ਕਿਸੇ ਨੂੰ ਸੱਚੇ ਬੰਦੇ ਦੀ ਉਦਾਹਰਣ ਦੇਣੀ ਹੋਵੇ ਅਤੇ ਜਾਂ ਕੋਈ ਲੱਗਦਾ ਹੋਵੇ ਵੀ ਸੱਚ ਨਹੀਂ ਬੋਲਦਾ, ਉਹਨੂੰ ਕਹਿੰਦਾ ਜਾ ਬਣਿਆ ਵੱਡਾ ਹਰੀਸ਼ ਚੰਦਰ। ਹਾਂਜੀ, ਕਿਉਂਕਿ ਉਹਨੇ ਇਸੇ ਕਰਕੇ ਸਾਰਿਆਂ ਜੋ ਉਹਨੂੰ ਕਿਹਾ ਗਿਆ ਵੀ ਘਰ ਬਾਰ ਛੱਡ, ਉਹਨੇ ਘਰ ਬਾਰ ਵੀ ਛੱਡਤਾ, ਰਾਜ ਤੱਕ ਸਭ ਕੁਛ ਛੱਡਤਾ ਸੀ ਉਹਨੇ। ਅੱਛਾ ਜੀ। ਹਾਂਜੀ। ਅੱਛਾ, ਹੁਣ 1970 ਦੇ ਵਿੱਚ ਨਾ ਜਦੋਂ ਨਾਨਕ ਰਾਮ ਜਹਾਜ਼ ਹੈ, ਪ੍ਰਿਥਵੀਰਾਜ ਕਪੂਰ ਸਾਹਿਬ ਦੀ ਫਿਲਮ ਸੁਪਰ ਡੁਪਰ ਹਿੱਟ ਹੋਈ, ਉਹਨਾਂ ਨੇ ਆਲ ਇੰਡੀਆ ਰੇਡੀਓ ਸਟੇਸ਼ਨ ਤੋਂ ਇੰਟਰਵਿਊ ਦਿੱਤੀ ਜਿਹੜੀ ਮੈਂ ਖੁਦ ਆਪ ਸੁਣੀ। ਅੱਛਾ ਜੀ। ਉਹ ਕਹਿੰਦੇ ਵੀ ਥੀਏਟਰ ਸਾਰੀ ਦੁਨੀਆਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਲੋਕਾਂ ਤੇ ਰਾਜੇ ਮਹਾਰਾਜਿਆਂ ਦਾ ਰੰਗ ਮੰਚ ਹੁੰਦਾ ਸੀ। ਹਾਂਜੀ, ਮਨੋਰੰਜਨ ਦਾ ਸਾਧਨ ਇਹ ਹੁੰਦਾ ਸੀ। ਹਾਂਜੀ ਹਾਂਜੀ। ਤੇ ਉਹਨਾਂ ਨੇ ਲੰਡਨ ਦਾ ਜ਼ਿਕਰ ਕੀਤਾ, ਲੰਡਨ ਦੇ ਵਿੱਚ ਬੜੇ ਬੜੇ ਥੀਏਟਰ ਨੇ, ਵਿਆਨਾ ਆਰਕੈਸਟਰਾ, ਵਿਆਨਾ ਆਸਟ੍ਰੇਲੀਆ ਦੀ ਰਾਜਧਾਨੀ, ਰੋਮਨ ਬਾਦਸ਼ਾਹ ਦਾ ਜ਼ਿਕਰ ਕੀਤਾ, ਕਿਉਂਕਿ ਪ੍ਰਿਥਵੀ ਰਾਜ ਕਪੂਰ ਸਾਹਿਬ ਬਹੁਤ ਮਹਾਨ ਕਲਾਕਾਰ ਸੀ ਜੀ, ਬਿਲਕੁਲ ਜੀ। ਤੇ ਉਹ ਕਹਿੰਦੇ ਵੀ ਸਾਡੇ ਬਜ਼ੁਰਗ ਵੀ, ਅਸੀਂ ਵੀ ਪਿਸ਼ਾਵਰ ਦੇ ਇਲਾਕੇ ਦੇ ਵਿੱਚ ਅਸੀਂ ਭੰਡ ਹੁੰਦੇ ਸੀ, ਡਰਾਮੇ ਕਰਦੇ। ਅੱਛਾ ਜੀ। ਇਹ ਤਾਂ ਬਾਅਦ ਦੇ ਵਿੱਚ ਕਹਿੰਦੇ, ਮੈਂ 1935 ਦੇ ਵਿੱਚ ਫਿਰ ਬੰਬੇ ਆਇਆ, ਉੱਥੇ ਅਸੀਂ ਨਵਾਬਾਂ ਦੇ ਲਈ, ਰਾਜੇ ਮਹਾਰਾਜਿਆਂ ਲਈ ਜਿਹੜੇ ਲੋਕ ਹੁੰਦੇ ਸੀ, ਅਮੀਰ ਲੋਕ, ਉਹਨਾਂ ਦੇ ਜਾ ਕੇ ਅਸੀਂ ਇਹ ਥੀਏਟਰ ਕਰਦੇ ਹੁੰਦੇ ਸੀ ਜ਼ਮਾਨੇ ਚ। ਪੂਰਨ ਭਗਤ ਦਾ ਡਰਾਮਾ, ਰਾਜਾ ਹਰੀਸ਼ ਚੰਦਰ ਦਾ ਡਰਾਮਾ, ਤੇ ਉਸ ਵੇਲੇ ਦੇ ਰਾਜਾ ਵਿਕਰਮਾਦਿੱਤ ਦਾ ਡਰਾਮਾ, ਮਹਾਰਾਜਾ ਅਸ਼ੋਕ ਦਾ
ਡਰਾਮਾ ਇਹ ਤੇ ਡਰਾਮੇ ਕਰਦੇ ਹੁੰਦੇ ਸੀ। ਹਾਂਜੀ ਸਾਡੇ ਫਾਦਰ ਸਾਹਿਬ ਪਾਪਾ ਜੀ ਹੁਣੀ ਉਹ ਪੂਰਨ ਭਗਤ ਦਾ ਕਰਦੇ ਹੁੰਦੇ। ਹਾਂਜੀ ਪੂਰਨ ਭਗਤ ਦਾ ਸਾਡੇ ਪਿੰਡ ਵੀ ਇੱਕ ਵਾਰੀ ਹੋਇਆ ਸੀ, ਮੰਡਲੀ ਆਈ ਸੀ ਤੇ ਉਸ ਤੋਂ ਬਾਅਦ ਭਾਈ ਮੰਨਾ ਸਿੰਘ ਹੁਣਾਂ ਨੇ ਇੱਕ ਵੱਖਰਾ ਇਹਨੂੰ ਰੂਪ ਦਿੱਤਾ, ਵੱਖਰਾ ਜਿਹੜਾ ਕਿ ਇਨਕਲਾਬੀ ਰੰਗ। ਹਾਂਜੀ ਹਾਂ, ਫਿਰ ਸ਼ਿਵ ਕੁਮਾਰ ਬਟਾਲਵੀ ਨੇ ਵੱਖਰਾ ਰੂਪ ਦਿੱਤਾ ਕਿਉਂਕਿ ਉੱਥੇ ਲੂਣਾ ਦੇ ਕਿਰਦਾਰ ਨੂੰ ਜ਼ਿਆਦਾ ਸੱਟ ਮਾਰਦੇ ਸੀ। ਬਿਲਕੁਲ ਬਿਲਕੁਲ, ਮਾੜਾ ਜਿਹਾ ਹੋਰ ਰੱਖੋ। ਜੀਤੀ ਸਾਹਿਬ ਉਹਨਾਂ ਨੇ ਤਾਂ ਵੱਖਰਾ ਹੀ ਬਹੁਤ ਫਿੱਟ ਹੋਇਆ ਸੀ ਉਹ ਡਰਾਮਾ। ਦੇਖੋ ਜਿਹੜੇ ਦਲੀਪ ਕੁਮਾਰ ਐਕਟਰ ਹੈ ਜੀ, ਇਹ ਵੀ ਪਹਿਲਾਂ ਡਰਾਮੇ ਹੀ ਕਰਦੇ ਹੁੰਦੇ ਸੀ ਜੀ। ਤੇ ਪ੍ਰਾਣ ਨੇ ਆਪ ਦੱਸਿਆ, ਕਹਿੰਦਾ ਮੈਂ ਲਾਹੌਰ ਦੇ ਵਿੱਚ ਅਸੀਂ ਥੀਏਟਰਾਂ ਦੇ ਵਿੱਚ ਡਰਾਮੇ ਕਰਦੇ ਹੁੰਦੇ ਸੀ, ਸਾਰੇ ਲੋਕ ਡਰਾਮੇ ਕਰਦੇ ਸੀ ਜਿਹੜੇ ਬਾਅਦ ਦੇ ਵਿੱਚ ਸ਼ਿਫਟ ਹੋ ਕੇ ਬੰਬੇ ਚਲੇ ਗਏ ਜੀ। ਇਸੇ ਕਰਕੇ ਇਹਨਾਂ ਲੋਕਾਂ ਨੇ ਜਦੋਂ ਇੰਡੀਅਨ ਫਿਲਮ ਇੰਡਸਟਰੀ ਨੂੰ ਵਿੱਚ ਕੰਮ ਕੀਤਾ ਨਾ, ਇੰਡੀਅਨ ਫਿਲਮ ਇੰਡਸਟਰੀ ਇੱਕਦਮ ਬੂਮ ਕਰ ਗਈ। ਪ੍ਰਾਣ ਵਰਗਾ ਵਿਲੀਅਨ ਕਿਹੜਾ ਹੋ ਸਕਦਾ ਜੀ ਜੀ। ਹਾਂਜੀ, ਤੇ ਉਹਨੂੰ ਇਹ ਰੋਲ ਮਿਲਦਾ ਹੁੰਦਾ ਸੀ ਪ੍ਰਾਣ ਨੂੰ। ਤੇ ਹੋਰ ਬਾਕੀ ਸਾਰੇ ਜਿੰਨੇ ਵੀ ਵੱਡੇ ਵੱਡੇ ਐਕਟਰ ਪੁਰਾਣੇ ਗਏ ਇੱਧਰੋਂ ਲਾਹੌਰ ਵੱਲੋਂ ਜੀ, ਮੀਨਾ ਕੁਮਾਰੀ ਵੀ ਡਰਾਮੇ ਕਹਿੰਦੇ ਪਹਿਲਾਂ ਕਰਦੀ ਹੁੰਦੀ ਸੀ। ਮੀਨਾ ਕੁਮਾਰੀ ਦੇਖ ਲਓ ਅਸਲੀ ਰੋਂਦੀ ਹੁੰਦੀ ਸੀ ਫਿਲਮਾਂ ਦੇ ਵਿੱਚ। ਬਿਲਕੁਲ, ਉਹਨੇ ਗਲੈਸਰੀਨ ਨਹੀਂ ਪਾਈ ਸੀ ਕਹਿੰਦੇ, ਨਾ ਕਦੇ ਗਲੈਸਰੀਨ ਨਹੀਂ ਲਾਉਂਦੀ, ਐਡੀ ਮਹਾਨ। ਅੱਛਾ ਤੀਰ ਸਾਹਿਬ, ਆਪਾਂ ਥੋੜ੍ਹੇ ਜਾਣਨਾ ਚਾਹਾਂਗੇ, ਅਸੀਂ ਪਹਿਲੇ ਸਮਿਆਂ ਨੂੰ ਵੀ ਤੁਸੀਂ ਵੇਖਿਆ, ਪਹਿਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀ ਘਰਾਂ ਦੇ ਵਿੱਚ ਐਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ ਸੀ ਜਾਂ ਨਹੀਂ ਕਰਦੇ ਸੀ, ਸਾਰਾ ਕੁਝ ਸੱਚਾ ਸੁੱਚਾ ਹੁੰਦਾ ਸੀ। ਅੱਜ ਦੇ ਸਮੇਂ 'ਚ ਅਸੀਂ ਕਿੰਨੇ ਕੁ ਪਰਸੈਂਟ ਲੋਕ ਜਿਹੜੇ ਨੇ ਐਕਟਿੰਗ ਹੀ ਕਰਦੇ ਆ ਘਰਾਂ ਦੇ ਵਿੱਚ, ਆਮ ਜ਼ਿੰਦਗੀ ਨਹੀਂ ਜੀ ਉਰੇ? ਮੈਂ ਕਹਿਣਾ ਜੀ, ਅੱਜ ਕੱਲ੍ਹ ਦੇ ਲੋਕ ਤਾਂ ਜੀ ਪਖੰਡੀ ਨੇ, ਐਕਟਿੰਗ ਹੀ ਕਰਦੇ ਆ, ਬਹੁਤਾ ਪਖੰਡਬਾਜ ਕਰਦੇ ਨੇ। ਪੁਰਾਣੇ ਲੋਕ ਹੁੰਦੇ ਸੀ, ਜਜ਼ਬਾਤੀ ਲੋਕ ਹੁੰਦੇ ਸੀ, ਜੇ ਕਿਸੇ ਦੇ ਘਰ ਕੋਈ ਦੁੱਖ ਬਿਮਾਰ ਵੀ ਹੋ ਜਾਂਦਾ ਸੀ ਨਾ, ਤਾਂ ਵੀ ਉਹਦੀ ਅੰਦਰ ਆਪਣੀ ਅੰਦਰਲੀ ਫੀਲਿੰਗ ਕਰਕੇ ਅੰਦਰੋਂ ਜਜ਼ਬਾਤੀ ਹੋ ਕੇ ਕਹਿਣਾ, ਉਹਦਾ ਦੁੱਖ ਵਡਾਉਣਾ। ਅੱਜ ਕੱਲ੍ਹ ਖੁਸ਼ੀ, ਜੇ ਕਿਤੇ ਖੁਸ਼ੀ ਦਾ ਮਾਹੌਲ ਹੁੰਦਾ ਸੀ ਤਾਂ ਪੁਰਾਣੇ ਲੋਕ ਫਿਰ ਭੰਗੜੇ ਵੀ ਪਾਉਂਦੇ ਸੀ ਜੀ ਜੀ। ਮਿਹਰਬਾਨੀ ਧੀਰ ਸਾਹਿਬ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਜ ਕੱਲ੍ਹ ਖੁਸ਼ੀਆਂ ਵੀ ਸਾਡੀਆਂ ਇੱਕ ਫਾਰਮੈਲਿਟੀ ਰਹਿ ਗਈਆਂ ਅਤੇ ਇਹ ਦੁੱਖ ਸੁੱਖ ਵੀ ਜਿਹੜੇ ਆ ਉਹ ਵੀ ਫਾਰਮੈਲਿਟੀ ਰਹਿ ਗਏ। ਕੁੜੀਆਂ ਵਿਆਹਾਂ ਦੇ ਉੱਤੇ ਰੱਜ ਕੇ ਗਿੱਧਾ ਵੀ ਪਾਉਂਦੀਆਂ ਹੁੰਦੀਆਂ ਸੀ ਜੀ। ਬਿਲਕੁਲ, ਦਿਲੋਂ ਓਕੇ ਜੀ, ਓਕੇ, ਮਿਹਰਬਾਨੀ, ਬਹੁਤ ਮਿਹਰਬਾਨੀ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਸੁਰਿੰਦਰ ਸਿੰਘ ਜੀ? ਹੈਲੋ ਜੀ ਜੀ, ਸਰਦਾਰ ਸੁਰਿੰਦਰ ਸਿੰਘ ਜੀ ਆਉਂਦੇ ਹੋ? ਸਰਦਾਰ ਜਗਤਾਰ ਸਿੰਘ ਜੱਗੀ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਕਿਰਪਾ ਜੀ, ਕਿਰਪਾ ਆਸ਼ੀਰਵਾਦ ਤੁਹਾਡਾ। ਅਤੇ ਹਾਂਜੀ, ਆਪਾਂ ਅੱਜ ਕੱਲ੍ਹ ਤਾਂ ਮੇਰੇ ਖਿਆਲ ਇੱਕ ਫਾਰਮੈਲਿਟੀ ਕਹਿ ਲਈਏ, ਚਾਹੇ ਇਹਨੂੰ ਐਕਟਿੰਗ ਕਹਿ ਲਈਏ, ਚਾਹੇ ਕੋਈ ਸਾਡਾ ਦਿਨ ਦਿਹਾੜ ਹੋਵੇ ਅਤੇ ਚਾਹੇ ਕੋਈ ਦੁੱਖ ਸੁੱਖ ਹੋਵੇ, ਤਾਂ ਮੇਰੇ ਖਿਆਲ ਇਹੀ ਰਹਿ ਗਿਆ ਜ਼ਿਆਦਾ ਦੁਨੀਆਂ ਦੇ ਵਿੱਚ, ਕਿ ਹੈਗਾ ਕੋਈ ਅਸਲ ਕਿਸੇ ਪਾਸੇ ਥੋੜ੍ਹਾ ਬਹੁਤ? ਨਹੀਂ, ਅਸਲ ਤਾਂ ਹੁਣ ਮੁੱਕੇ ਗਿਆ ਜੀ, ਹੁਣ ਤਾਂ ਸਭ ਤੋਂ ਵੱਧ ਧਰਮ 'ਚ ਐਕਟਿੰਗ ਹੁੰਦੀ ਹੈ ਜੀ। ਧਰਮ 'ਚ ਸਭ ਤੋਂ ਵੱਡੀ ਐਕਟਿੰਗ ਜੀ? ਹਾਂ ਜੀ, ਸਭ ਤੋਂ ਵੱਡੀ ਐਕਟਿੰਗ ਅੱਜ ਕੱਲ੍ਹ ਧਰਮ 'ਚ ਆ, ਨਾ ਕੋਈ ਉਹਨਾਂ ਲੈਣ ਨਾ ਦੇਣ, ਅਤੇ ਤਮਾਸ਼ਾ ਅਸੀਂ ਬਹੁਤ ਕਰਦੇ ਹਾਂ, ਲੋਕਾਂ ਨੂੰ ਬੜਾ ਦਿਖਾਲਦੇ ਹਾਂ ਅਸੀਂ ਬੜੇ ਧਰਮੀ ਹਾਂ, ਬੜੇ ਕੁਛ ਹਾਂ ਜੀ, ਅਤੇ ਵਿੱਚ ਉਹਦੇ ਕੁਛ ਨਹੀਂ ਹੁੰਦਾ ਲੈਣ ਦੇਣ ਨੂੰ ਜੀ, ਬਸ ਐਕਟਿੰਗ ਹੀ ਹੁੰਦੀ ਹੈ ਜੀ। ਬਿਲਕੁਲ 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 ਜੀ। ਅਤੇ ਦੂਜਾ, ਜਿਹੜੇ ਸਿਆਸਤ 'ਚ ਐਕਟਿੰਗ ਕੀਤੀ ਆ ਕਈਆਂ ਨੇ, ਪਰ ਹੁਣ ਲੱਗ ਗਏ ਉਮਰ ਦੇ ਅਖੀਰ 'ਤੇ ਆ ਕੇ, ਉਹ ਐਕਟਿੰਗ ਕਈ ਸਾਲ ਚੱਲ ਗਈ ਜੀ। ਅੱਛਾ, ਨਹੀਂ ਉੱਦਾਂ ਜੇ ਦੇਖਿਆ ਜਾਵੇ, ਐਕਟਿੰਗ ਅਸੀਂ ਇਹ ਕਹਿੰਦੇ ਵੀ ਜਿਹੜਾ ਝੂਠ ਬੋਲਦਾ ਉਹਨੂੰ ਐਕਟਿੰਗ ਐਕਟਰ ਨਹੀਂ ਕਹਿੰਦੇ, ਐਕਟਰ ਕਹੇ ਵੀ ਲੋਕਾਂ ਨੂੰ ਨਾਲ ਤੋਰਨਾ, ਲੋਕਾਂ ਨੂੰ ਬੈਠੇ ਨੂੰ ਐਂ ਲੱਗਣਾ ਵੀ ਇਹ ਤਾਂ ਹਾਏ। ਇਹਦੇ 'ਚ ਸਭ ਤੋਂ ਵੱਧ ਨੰਬਰ ਕਿਹਨੂੰ ਦਿੰਦੇ ਆਪਾਂ? ਇਹਦੇ 'ਚ ਪੰਜਾਬ ਤੋਂ ਵੱਧ ਬਾਪੂ ਨੂੰ ਦਿੰਦੇ ਆ। ਹਾਂ, ਵੱਡੇ ਵਾਲ ਸਾਹਿਬ ਦਾ ਇਹ 'ਚ ਕੋਈ ਜਵਾਬ ਨਹੀਂ। ਈਵਨ ਮੈਂ ਦੇਖਿਆ ਜਗਮੀਤ ਬਰਾੜ ਜਦੋਂ ਭਾਸ਼ਣ ਕਰਦਾ, ਇਹ ਰਾਮੂ ਵਾਲੀਆ ਇੱਕ, ਅਤੇ ਇਹ ਜਦੋਂ ਭਾਸ਼ਣ ਕਰਦੇ ਜਾਂ ਹੋਰ ਇੱਕ ਦੋ ਬੰਦੇ, ਬਾਕੀ ਤਾਂ ਕਈ ਸਿੱਧੇ ਹੀ ਚੱਲਦੇ ਚਲੋ, ਅਤੇ ਇਹ ਜ਼ਰੂਰ ਇਹ ਲੋਕਾਂ ਦਾ ਇਉਂ ਲੱਗਦਾ ਸੀ ਲੋਕਾਂ ਨੂੰ ਵੀ ਸੱਚੀ ਰੋਣ ਲੱਗ ਪਏ ਸਟੇਜ 'ਤੇ। ਨਹੀਂ, ਉਹ ਤੋਰ ਨਹੀਂ ਸਕੇ ਲੋਕਾਂ ਨੂੰ ਨਾਲ, ਜਿੱਦਾਂ ਬਾਪੂ ਨੇ ਤੋਰਿਆ ਇੱਦਾਂ ਉਹਨਾਂ ਤੋਂ ਤੁਰੇ ਨਹੀਂ ਲੋਕ ਨਾਲ, ਜਿੱਦਾਂ ਬਾਪੂ ਦੀ ਜਿਹੜੀ ਐਕਟਿੰਗ ਸੀ ਨਾ, ਉਹ ਤਾਂ ਫਿਰ ਬੰਦੇ ਨੂੰ ਨਾਲ ਜਿੱਦਾਂ ਗੂੰਦ ਲਾ ਕੇ ਜੋੜਦੇ ਤਾਂ ਉਹ ਜੋੜ ਲੈਂਦਾ। ਹਾਂ, ਇਹ ਸਟੇਜਾਂ ਤੱਕ ਸੀਮਤ ਰਹੇ ਜਿਹੜੇ ਇੱਦਾਂ ਦੇ ਲੀਡਰ ਸੀਗੇ, ਸਟੇਜਾਂ ਤੱਕ ਲੋਕਾਂ ਨੂੰ ਨਾਲ ਜੋੜ ਲਿਆ। ਅਤੇ ਹੁਣ ਸਭ ਤੋਂ ਵੱਡੀ ਐਕਟਿੰਗ ਇਸ ਵੇਲੇ ਸਾਡੇ ਸੇਵਾਦਾਰ ਵੀ ਕਰ ਰਹੇ ਆ, ਜਿੱਦਾਂ ਮਤਲਬ ਉਨੀ ਐਕਟਿੰਗ ਵੀ ਉਹ ਬੰਦਾ ਕਰ ਨਹੀਂ ਸਕਦਾ। ਕਿਹੜੇ ਜੀ? ਆਪਣੇ ਸੇਵਕ, ਆਪਣੇ ਚੌਂਕੀਦਾਰ ਸਾਹਿਬ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ, ਉੱਦਾਂ ਦੀ ਐਕਟ ਵੀ ਕਰ ਨਹੀਂ ਸਕਦਾ। ਤੇ ਬਾਕੀ ਸਾਡੇ ਸੂਰਮਿਆਂ ਦੀ ਐਕਟਾਂ ਤਾਂ ਕੀਤੀਆਂ, ਹੁਣ ਅਸੈਂਬਲੀ ਚ ਬੰਬ ਮਾਰਿਆ ਸੀ ਭਗਤ ਸਿੰਘ, ਵੀ ਐਕਟਿੰਗ ਕੀਤੀ ਸੀ, ਉਹਨਾਂ ਨੇ ਭੇਸ ਬਦਲ ਕੇ ਨਹੀਂ ਮਾਰਿਆ।
ਮਤਲਬ ਉਹਨਾਂ ਨੂੰ ਹਲੂਣ ਲਈ ਕੀਤਾ ਸੀ, ਫਿਰ ਇੱਕ ਦੋ ਤਿੰਨ ਚਾਰ ਵਾਰੀ ਹੋਰ ਵੀ ਇਹਨਾਂ ਦੀਆਂ ਐਕਟਾਂ ਕੀਤੀਆਂ ਤੇ ਉਹਨਾਂ ਨੂੰ ਵੀ ਫਿਰ ਉਹਨਾਂ ਨੂੰ ਜਦੋਂ ਦੇਖਿਆ ਵੀ ਬੜਾ ਇਹਨਾਂ ਦਾ ਰਸ ਰਸੂਕ ਹੈ ਤਾਂ ਫਿਰ ਉੱਤੇ ਦੇ ਚੋਰੀ ਚਾਰੀ ਫਾਂਸੀ ਦੇ ਦਿੱਤੀ ਸੀ ਮਹਾਰਾਜ ਉਹਨਾਂ ਨੂੰ, ਇਸ ਕਰਕੇ ਉਹਨੀ ਮਤਲਬ ਉਹਨਾਂ ਨੂੰ ਕੋਈ ਇੱਕ ਡਰਾਉਣ ਲਈ ਕੀਤੀ ਸੀ ਐਕਟਿੰਗ, ਇੱਦਾਂ ਨਹੀਂ ਵੀ ਉਹਨਾਂ ਨੂੰ ਕੋਈ ਮਾਰਨਾ ਤੱਕਿਆ ਸੀ ਜਾਂ ਕੋਈ ਕਰਨਾ ਤੱਕਿਆ ਸੀਗਾ। ਬਿਲਕੁਲ ਜੀ, ਤੇ ਇੱਦਾਂ ਦੀਆਂ ਐਕਟਾਂ ਉਹਨੇ ਬਹੁਤ ਕੀਤੀਆਂ ਜੀ, ਤੇ ਉਹ ਰਹਿ ਗਿਆ ਸੀ ਵਿੱਚੇ ਆ ਦੋ ਟੱਪੇ, ਹੁਣ ਮੈਂ ਅੱਜ ਸੁਣਾਏ ਪ੍ਰੋਗਰਾਮ ਤੋਂ ਸਾਡਾ ਹੋਰ ਪਾਸੇ ਨੂੰ ਆ ਜੀ। ਕੋਈ ਨੀ ਕੋਈ ਨੀ, ਕਹਿੰਦਾ ਦੇਸ਼ ਵਾਸੀਓ ਅਸਾਂ ਦੇ ਖੂਨ ਬਦਲੇ ਮਿਲੀਆਂ ਤੂੰ ਸਾਨੂੰ ਇਹ ਸਰਦਾਰੀਆਂ ਸੀ, ਚੱਪੇ ਚੱਪੇ ਤੇ ਡੋਲਿਆ ਖੂਨ ਆਪਾਂ ਚੱਲੀਆਂ ਸਿਰਾਂ ਤੇ ਬਹੁਤ ਖੁਆਰੀਆਂ ਸੀ, ਓਏ ਝੂਟੇ ਲਏ ਸੀ ਫਾਂਸੀ ਦੇ ਰੱਸਿਆਂ ਤੇ ਚੜੀਆਂ ਸਾਨੂੰ ਅੱਜ ਖੁਮਾਰੀਆਂ ਸੀ, ਚੱਲੇ ਦੇਸ਼ ਦੇ ਲਈ ਸੀ ਕਾਟ ਲੱਖਾਂ ਜਾਨਾਂ ਇਸ ਦੀ ਆਜ਼ਾਦੀ ਤੋਂ ਮਾਰੀਆਂ ਸੀ, ਐ ਪਰ ਜੇਸ ਦੀ ਆਨ ਤੇ ਸ਼ਾਨ ਖਾਤਰ ਰੋਣ ਰੋਮ ਸੀ ਅਸਾਂ ਕੁਰਬਾਨ ਕੀਤਾ, ਉਸੇ ਦੇਸ਼ ਨੂੰ ਤੁਸਾਂ ਅਜੂਜ ਲਾਈ ਉਸੇ ਦੇਸ਼ ਦਾ ਤੁਸਾਂ ਅਪਮਾਨ ਕੀਤਾ, ਹੁਣ ਤੇ ਜਾਪਦਾ ਆਪਣੀ ਮਾਤ ਭੂਮੀ ਪੁੱਤਰ ਸੂਰ ਮੈਂ ਆਪ ਹੀ ਖਾਈ ਜਾਂਦੀ, ਕਰਦਾ ਹੱਕ ਤੇ ਸੱਚ ਦੀ ਗੱਲ ਜਿਹੜਾ ਤਾਲੇ ਉਸ ਦੇ ਮੂੰਹ ਤੇ ਲਾਈ ਜਾਂਦੀ, ਸਾਜਿਸ ਰਚ ਕੇ ਪੁਲਿਸ ਮੁਕਾਬਲੇ ਦੀ ਮੇਰੇ ਬਾਰਸਾਂ ਤਾਈ ਮੁਕਾਈ ਜਾਂਦੀ, ਖੂਨ ਡੋਲ ਕੇ ਦੇਸ਼ ਦੇ ਸੂਰਿਆਂ ਦਾ ਘਾਟਾ ਕੌਮੀ ਸਰਮਾਏ ਨੂੰ ਪਾਈ ਜਾਂਦੀ, ਇਹ ਉਹ ਸੂਰਮੇ ਪੂਤਲੇ ਕੁਰਬਾਨੀਆਂ ਦੇ ਦਿੱਤਾ ਸਬਕ ਹੈ ਜਿਨ੍ਹਾਂ ਪਰਵਾਨਿਆਂ ਨੂੰ, ਜਿਨ੍ਹਾਂ ਫਾਂਸੀ ਦੇ ਅਣਖ ਦੀ ਵਾਰ ਲਿਖੀ ਲਿਖਿਆ ਤੇਗ ਤੇ ਜਿਨ੍ਹਾਂ ਤਰਾਨਿਆਂ ਨੂੰ, ਦੇਖ ਦੇਖ ਕੇ ਦਿਲ ਹੈ ਦੁਖੀ ਹੁੰਦਾ ਮੇਰੇ ਪਤਨ ਦੇ, ਕਿਵੇਂ ਕਰਦਾਰ ਹੋਏ ਕਿਵੇਂ ਮੱਚੀਏ ਧਾਂਦਲੀ ਚਾਰ ਪਾਸੇ ਚਮਚੇ ਪਿੱਠੂ ਨੇ ਕਿਵੇਂ ਸਰਦਾਰ ਹੋਏ, ਲੁੱਟ ਫੁੱਟ ਨਿਆਂ ਤੇ ਰਿਸ਼ਵਤਾਂ ਦੇ ਲੋਕੀ ਬਿਲਕਦੇ ਕਿਵੇਂ ਸ਼ਿਕਾਰ ਹੋਏ, ਲਾਭ ਲੋਕਾਂ ਦਾ ਸੋਚਦਾ ਨਹੀਂ ਦਿਸਦਾ ਕੋਈ ਆਗੂ ਤੇ ਕੋਈ ਸਰਦਾਰ ਹੋਏ, ਓਏ ਵਤਨ ਵਾਸੀਓ ਲੀਡਰੋ ਦੇਸ਼ ਖਾਤਰ ਕਰੋ ਇੱਕੋ ਰਫਾਕ ਦੀ ਗੱਲ ਕੋਈ, ਛੱਡ ਕੇ ਬਿਤਕਰੇ ਨੀਤੀ ਨਿੱਜੀ ਸਵਾਰਥਾਂ ਦੇ ਲੱਭੋ ਦੇਸ਼ ਅਸਾਰੀ ਦਾ ਹੱਲ ਕੋਈ, ਛੱਡ ਕੇ ਬਿਤਕਰੇ ਨਿੱਜੀ ਸਵਾਰਥਾਂ ਦੇ ਲੱਭੋ ਦੇਸ਼ ਅਸਾਰੀ ਦਾ ਹੱਲ ਕੋਈ ਜੀ। ਮਿਹਰਬਾਨੀ ਬਹੁਤ, ਅਤੇ ਨਾਲ ਦੀ ਨਾਲ ਬ੍ਰੇਕ ਦਾ ਸਮਾਂ ਹੋ ਗਿਆ ਜੀ, ਬ੍ਰੇਕ ਲੈਣੀ ਪਏਗੀ, ਬ੍ਰੇਕ ਤੋਂ ਬਾਅਦ ਫਿਰ ਅਸੀਂ ਤੁਹਾਡੀਆਂ ਕਾਲਾਂ ਵੀ ਲਵਾਂਗੇ ਅਤੇ ਮੈਂ ਕੋਸ਼ਿਸ਼ ਕਰੂੰਗਾ ਕਿਉਂਕਿ ਹੁਣ ਕਾਲਾਂ ਕਾਫੀ ਟਾਈਮ ਲੱਗ ਗਈਆਂ, ਕੋਸ਼ਿਸ਼ ਕਰਾਂਗੇ ਜ਼ਰੂਰ ਜਿਹੜੀ ਇੱਕ ਛੋਟੀ ਜਿਹੀ ਡਾਕੂਮੈਂਟ ਦੀ ਵੀਡੀਓ ਹੈਗੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕਿ ਇੱਕ ਪਤਾ ਲੱਗ ਸਕੇ ਸਾਨੂੰ ਸਟੇਜ ਦਾ ਕੀ ਹੈ। ਸਟੇਜ ਦਾ ਸੱਚੀ ਮੁੱਚੀ ਇੱਕ ਤਾਂ ਥੀਏਟਰ ਹੁੰਦਾ, ਉਹਦਾ ਸੱਚੀ ਮੁੱਚੀ ਅਸੂਲ ਹੁੰਦੇ ਨੇ, ਸੱਚੀ ਮੁੱਚੀ ਰੂਲ ਹੁੰਦੇ ਨੇ, ਔਰ ਸੱਚੀ ਮੁੱਚੀ ਇੱਕ ਜ਼ਿੰਦਗੀ ਦਾ ਬੇਸ ਬਣਦਾ। ਔਰ ਫਿਲਮਾਂ ਦੇ ਵਿੱਚ ਅਸੀਂ ਦੇਖਾਂਗੇ ਜਿਹਨਾਂ ਲੋਕਾਂ ਨੇ ਪਹਿਲਾਂ ਥੀਏਟਰ ਕੀਤਾ ਹੋਇਆ ਉਹ ਜਦੋਂ ਕੋਈ ਰੋਲ ਕਰਦੇ ਆ, ਜੇ ਕੋਈ ਕੁਲੀ ਦਾ ਰੋਲ ਕਰਦਾ ਤਾਂ ਕੁਲੀ ਲੱਗੂਗਾ, ਮੰਗਤੇ ਰੋਲ ਕਰਦਾ ਮੰਗਤਾ ਲੱਗੂਗਾ, ਵਿਲਨ ਦਾ ਰੋਲ ਕਰਦਾ ਵਿਲਨ ਲੱਗੂਗਾ, ਅਤੇ ਆਪਣੇ ਜਿਹੜੇ ਹੀਰੋ ਨੇ ਉਹ ਚਾਹੇ ਕੋਈ ਰੋਲ ਕਰਦੇ ਉਹਨੂੰ ਉਹ ਹੀਰੋ ਹੀ ਲੱਗਦੇ ਨੇ, ਪਤਾ ਹੁੰਦਾ ਵੀ ਇਹ ਹੀਰੋ ਹੈਗੇ ਨੇ। ਬਾਕੀ ਗੱਲਾਂ ਕਰਾਂਗੇ ਬ੍ਰੇਕ ਤੋਂ ਬਾਅਦ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਇੱਕ ਵਾਰ ਫਿਰ, ਅਤੇ ਕਾਲਾਂ ਵਾਲੇ ਪਾਸੇ ਵੀ ਚੱਲਦੇ ਹਾਂ ਨਾਲ ਨਾਲ, ਅਤੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਘਰ ਦੇ ਵਿੱਚ ਵੀ ਬੰਦਾ ਐਕਟਿੰਗ ਕਰ ਰਿਹਾ ਕਿ ਉਹ ਸੱਚੀ ਮੁੱਚੀ ਪ੍ਰੋਬਲਮ ਹੈਗੀ। ਕਈ ਹੁਣ ਪਿੰਡਾਂ ਦੇ ਵਿੱਚ ਦੇਖਿਆ ਸੀ ਕਿ ਬਜ਼ੁਰਗ ਹੁੰਦਾ ਸੀ ਘਰ ਦੇ ਵਿੱਚ, ਅਤੇ ਉਹਨੂੰ ਮਾੜਾ ਜਿਹਾ ਕਹਿਣਾ ਵੀ ਬਾਪੂ ਪੱਠੇ ਪਾ ਦੇ, ਹੈਂ ਬਾਪੂ ਆਹ ਹੈਂ, ਉਹਨੇ ਹੈਂ ਹੈਂ ਕਰੀ ਜਾਣਾ ਤਾਂ ਘਰ ਹੀ ਦੁਖੀ ਕਹਿ ਦੇਣ ਪੱਠਾ ਕਰਨੇ ਆਪੇ, ਬਾਪੂ ਨੂੰ ਤਾਂ ਸੁਣਦਾ ਨਹੀਂ। ਉਹੋ ਹੀ ਬਾਪੂ ਨੂੰ ਜੇ ਕਿਤੇ ਕਹਿ ਦੇ ਵੀ ਕੋਈ ਘਰੇ ਕੜਾਹ ਬਣਿਆ ਅਤੇ ਕੋਈ ਘਰ ਦੀ ਨੂੰਹ ਕਹਿ ਦੇ ਨਹੀਂ ਬਾਪੂ ਨੂੰ ਨਾ ਦਿਓ, ਬਾਪੂ ਨੂੰ ਸ਼ੂਗਰ ਹੋਈ ਤਾਂ ਬਾਪੂ ਪਹਿਲੀ ਆਵਾਜ਼ ਹੀ ਸੁਣ ਲਈ, ਤਾਂ ਨਾ ਨਾ ਕੁਛ ਨਹੀਂ ਹੁੰਦਾ, ਥੋੜ੍ਹਾ ਜਿਹਾ ਦੇ ਦਿਓ। ਸੋ ਇਹਦੇ 'ਚ ਇਹ ਨਹੀਂ ਪਤਾ ਲੱਗਦਾ ਫਿਰ ਵੀ ਐਕਟਿੰਗ ਕਰਦਾ ਕਿ ਨਹੀਂ ਕਰਦਾ, ਕਈ ਬੰਦੇ ਵਾਕਈ ਐਕਟਿੰਗ ਕਰਦੇ ਨੇ ਅਤੇ ਉੱਚਾ ਸੁਣਨ ਵਾਲੀ ਖਾਸ ਤੌਰ 'ਤੇ, ਅਤੇ ਕਈ ਵਾਰੀ ਆਪਣੇ ਕੰਮ ਦੀ ਗੱਲ ਹੋਵੇ ਤਾਂ ਉਹਨਾਂ ਨੂੰ ਫੱਟ ਸੁਣ ਜਾਂਦੀ ਹੈ, ਇਹਦੇ 'ਚ ਬੰਨੀ ਐਕਟਿੰਗ ਕਰਦੇ ਨਹੀਂ ਕਰਦੇ। ਇੱਕ ਤਾਇਆ ਦੰਦਲ ਕਹਿੰਦੇ ਹੁੰਦਾ ਸੀ ਕਿਸੇ ਪਿੰਡ ਦੇ ਵਿੱਚ, ਅਤੇ ਉਹ ਦੰਦਲ ਪੈ ਜਾਂਦੇ ਸੀ ਉਹਨੂੰ ਜਦੋਂ ਵੀ ਕੋਈ ਮਾੜੀ ਗੱਲ, ਜਦੋਂ ਵੀ ਕੋਈ ਉਹਦੇ ਖਿਲਾਫ਼ ਗੱਲ ਹੋਣ ਲੱਗਦੀ ਉਹਨੂੰ ਦੰਦਲ ਪੈ ਜਾਂਦੇ ਸੀ, ਉਹ ਦੰਦਲ ਆਪ ਪਾ ਲੈਂਦਾ ਸੀ ਐਕਟਿੰਗ ਕਰਦਾ ਸੀ, ਦੰਦ ਜਿਵੇਂ ਕਰਦੇ ਆਪਾਂ ਮੁੜ ਕੇ ਚਮਚੇ ਦੇ ਨਾਲ ਦੰਦਲ ਖੋਲਦੇ, ਉੱਦਾਂ ਉਹ ਕਰ ਲੈਂਦਾ ਸੀ। ਸੇ ਆਮ ਜ਼ਿੰਦਗੀ ਦੀਆਂ ਜਿਹੜੀਆਂ ਐਕਟਿੰਗਾਂ ਉਹਦੀ ਵੀ ਗੱਲਬਾਤ ਕਰਦੇ ਨਾਲ ਨਾਲ, ਤੁਸੀਂ ਅੱਜ ਜੁੜ ਸਕਦੇ ਹੋ, ਵਰਲਡ ਥੀਏਟਰ ਡੇ ਹੈਗਾ, ਰੰਗ ਮੰਚ ਨਾ ਹੋ ਸਕਦਾ ਬਾਲਿਆਂ ਦਾ ਵਾਹ ਵਾਸਤਾ ਨਾ ਹੋਵੇ ਪਰ ਬਹੁਤ ਸਾਰੇ ਲੋਕਾਂ ਦਾ ਵਾਹ ਵਾਸਤਾ ਹੋ ਸਕਦਾ। ਜੀ ਬਾਜਵਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਅਤੇ ਹਾਂਜੀ ਹਾਂ ਮੈਂ ਥੋੜ੍ਹਾ ਜਿਹਾ ਆਪਣੇ ਨਾਲ ਹੱਡ ਵੀ ਸੀ ਜੀ, ਤੁਹਾਨੂੰ ਮੈਂ ਸੁਣਾਉਣਾ ਜੀ ਵੀ ਜਿਵੇਂ ਤੁਸੀਂ ਕਿਹਾ ਨਾ ਵੀ ਜਿਹੜੇ ਡਰਾਮੇ ਹੁੰਦੇ ਆ ਜਾਂ ਜਿਹੜੀ ਇਹ ਐਕਟਿੰਗ ਹੈ, ਹਾਂਜੀ ਇਹ ਇਹਨੂੰ ਰਿਐਲਿਟੀ ਇਹ ਹਰ ਬੰਦੇ ਦਾ ਕੰਮ ਨਹੀਂ ਹੈ ਜੀ। ਜੀ ਮੈਂ ਕਾਲਜ ਪੜ੍ਹਦਾ ਸੀ ਸੰਨ 70 ਦੀ ਗੱਲ ਹੈ ਜੀ, ਤੇ ਮੈਂ ਪਹਿਲਾਂ ਦੋ ਤਿੰਨ ਸਾਲ ਸਟੂਡੈਂਟ ਦੇ ਵਿੱਚ ਬਈ ਸਪੀਚ ਲਿਖ ਦੇਣੀ
ਕੋਈ ਇਹੋ ਜਿਹੀ ਮਤਲਬ ਚੰਗੇ ਮੁੰਡੇ ਇਕੱਠੇ ਕਰਨੇ ਸਪੀਚ ਦੇ ਦੇਣੀ ਬੋਲਣ ਬਾਲਣ ਨੂੰ ਮੈਂ ਠੀਕ ਸੀ। ਅੱਛਾ ਜੀ। ਉੱਥੇ ਕੋਈ ਡਰਾਮਾ ਕਰਨ ਲੱਗੇ ਜਿਹੜਾ ਸਾਡਾ ਪ੍ਰੋਫੈਸਰ ਸੀ ਉਹ ਇੱਕ ਗ੍ਰੀਕ ਡਰਾਮਾ ਸੀ। ਅੱਛਾ ਜੀ। ਉਹਦੇ ਵਿੱਚ ਜਿਹੜਾ ਟੋਟਲ ਮੇਰਾ ਰੋਲ ਸੀਗਾ ਉਹ ਮੇਰੇ ਵਾਲੇ ਪਾਰਟ ਦਾ ਉਹ 3 ਮਿੰਟ ਸੀ। ਅੱਛਾ ਜੀ। ਵਾਹ ਜੀ। ਤੇ ਉਹ 3 ਵਾਰੀ ਅਪੀਅਰੈਂਸ ਸੀ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਤੂੰ ਮੈਂ ਵੀ ਸੋਚਿਆ ਵੀ ਇਹ ਤਾਂ ਸੌਖਾ ਜਿਹਾ ਕੰਮ ਹੈ। ਹਾਂਜੀ ਹਾਂਜੀ। ਉਹ ਕਹਿੰਦੇ ਵੀ ਤੈਨੂੰ ਇਹ 'ਚ ਤਾਂ ਲੈਣਾ ਵੀ ਜਿਹੜੀ ਉਹ ਕਰੈਕਟਰ ਦੀ ਫੋਟੋ ਆ ਵੀ ਤੇਰੀ ਸ਼ਕਲ ਉਹਦੇ ਨਾਲ ਮਿਲਦੀ ਹੈ। ਜੀ। ਅੱਛਾ ਮੈਂ ਜੀ ਮੈਂ ਕਦੀ ਕੀਤਾ ਤੇ ਨਹੀਂ ਚਲੋ ਮੈਂ ਕਰ ਮੈਂ ਤੁਹਾਨੂੰ ਦੱਸਾਂ ਜਗਤਾਰ ਜੀ। ਜੀ। ਉਹ ਸਾਡੀ ਸ਼ਾਮ ਨੂੰ ਉਹਦੀ ਟ੍ਰੇਨਿੰਗ ਹੋਣੀ ਮੇਰੇ ਕੋਲ ਉਹ ਅੱਖਰ ਬੋਲੇ ਨਹੀਂ ਗਏ। ਅੱਛਾ ਜੀ। ਫਿਰ ਉਹ ਮੈਨੂੰ ਕਹਿੰਦੇ ਵੀ ਨਹੀਂ ਵੀ ਤੂੰ ਬੜਾ ਟੈਂਸ ਰਹਿੰਦਾ ਤੂੰ ਐਂ ਕਰ ਤੂੰ ਇੱਕ ਛੋਟੀ ਜਿਹੀ ਗਲਾਸੀ ਲਾ ਲਾ ਤੂੰ ਸ਼ਾਇਦ ਰਿਲੈਕਸ ਹੋ ਜਾਏ। ਅੱਛਾ ਜੀ। ਅੱਛਾ ਮੈਂ ਫਿਰ ਉਹ ਉਹਨਾਂ ਦੇ ਕਹਿਣ 'ਤੇ ਉਹ ਵੀ ਕੀਤੀ ਅਖੀਰ ਉਹ ਮੈਨੂੰ ਕਿਆ ਕਰ ਮੈਂ ਤੂੰ ਆ ਤੈਨੂੰ ਅਸੀਂ ਟ੍ਰੇਨ ਕਰ ਸਕ ਮੈਂ ਫਿਰ ਸ਼ਾਮ ਨੂੰ 6 ਵਜੇ 7 ਵਜੇ ਮੈਂ ਹੋਸਟਲ 'ਚੋਂ ਖਿਸਕ ਜਾਣਾ ਵੀ ਉਹ ਮੈਨੂੰ ਮੈਂ ਇਹ ਕੰਮ ਨਹੀਂ ਕਰ ਸਕਦਾ। ਮਾੜਾ ਜਿਹਾ ਹੋਲਡ ਰੱਖ ਆਪਣਾ ਬਾਜਵਾ ਸਾਹਿਬ ਜਿਹੜਾ ਬਾਜਵਾ ਸਾਹਿਬ ਜਿਹੜਾ ਮੈਨੂੰ ਰੋਲ ਸਭ ਤੋਂ ਪਹਿਲਾਂ ਮਿਲਿਆ ਸੀ ਨਾ ਉਹ ਮੁਨਾਦੀ ਵਾਲੇ ਦਾ ਸੀ ਡਰਾਮਾ ਸੀਗਾ ਅਸੀਂ ਦੂਨ ਸਵਾਏ ਹੋਏ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸੀਗਾ ਮੀਰ ਮੰਨੂ ਦੇ ਸਮੇਂ ਦੀ ਗੱਲ ਸੀਗੀ ਅਤੇ ਮੈਨੂੰ ਮੁਨਾਦੀ ਵਾਲੇ ਦਾ ਰੋਲ ਦਿੱਤਾ ਸੀ ਸੁਣੋ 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 ਮੀਰ ਮੰਨੂ ਦਾ ਫਰਮਾਨ ਸੁਣੋ ਅਤੇ ਮੇਰੀਆਂ ਵੀ ਇੱਦਾਂ ਡੇਢ ਡੇਢ ਮਿੰਟ ਦੀਆਂ 3 ਐਂਟਰੀਆਂ ਸੀ ਅਤੇ ਪਰ ਪਹਿਲੀ ਐਂਟਰੀ ਤੋਂ ਮੈਂ ਕਰਕੇ ਆ ਤਾਂ ਮੈਨੂੰ ਪਤਾ ਕਿ ਮੈਂ ਕਿੰਨੀ ਦੇਰੀ ਪਿੱਛੇ ਬੈਠਾ ਰਿਹਾ 1.5 ਮਿੰਟ ਦੀ ਐਂਟਰੀ ਕਰਨ ਤੋਂ ਬਾਅਦ ਫਿਰ ਹੁਣ 2-2.5 ਘੰਟੇ ਦਾ ਪ੍ਰੋਗਰਾਮ ਕਰ ਲਈਦਾ ਸਾਰਾ ਇਕੱਲੇ ਬਾਹਲੀ ਐਕਟਿੰਗ ਹੀ ਨਹੀਂ ਰਹਿ ਗਈ ਸਾਡੇ ਪੱਲੇ ਜਿਹੜੀਆਂ ਅਸਲੀਅਤ ਹੈਗੀ ਆ ਚਾਹੇ ਉਹ ਦੁੱਖ ਦੀ ਗੱਲ ਕਰੀਏ ਚਾਹੇ ਸੁੱਖ ਦੀ ਗੱਲ ਕਰੀਏ ਚਾਹੇ ਆਪਸੀ ਰਿਸ਼ਤਿਆਂ ਦੀ ਗੱਲ ਕਰੀਏ ਇੱਕ ਅਸਲੀਅਤ ਤੋਂ ਦੂਰ ਹੋ ਕੇ ਇੱਕ ਫੇਕ ਐਕਟਿੰਗ ਵਾਲੀ ਜ਼ਿੰਦਗੀ ਜੀ ਰਹਿ ਗਈ ਆ। ਉਹ ਇਸ ਤਰ੍ਹਾਂ ਜੀ ਜੀ ਵੈਸੇ ਤਾਂ ਇਹ ਜਿਹੇ ਲੋਕ ਹਰ ਟਾਈਮ ਹੀ ਹੋਏ ਜੀ ਪਰ ਹੁਣ ਇਹ ਆ ਕਿ ਅੱਜ ਕੱਲ੍ਹ ਜ਼ਿੰਦਗੀ ਦੇ ਹੋਰ ਬੜੇ ਰਜੇਵੇਂ ਵੱਧ ਗਏ ਆ ਲੋਕਾਂ ਦੀ ਆਰਟੀਫਿਸ਼ਲ ਲਾਈਫ ਹੋ ਗਈ ਆ ਜੀ ਉਹ ਘਰਾਂ ਦੇ ਸਾਈਜ਼ ਵੀ ਛੋਟੇ ਹੋ ਗਏ ਆ ਮੀਆਂ ਬੀਬੀ ਦੋਵੇਂ ਕੰਮ ਕਰਦੇ ਆ ਸੋ ਉਹ ਹੁਣ ਗੈਸਟ ਗੁਸਟ ਨੂੰ ਆਉਣਾ ਕਰਨਾ ਬਾਹਲੇ ਲੋਕ ਗੱਲ ਮਾਰ ਕੇ ਹੀ ਟਾਲ ਦਿੰਦੇ ਆ ਤਾਂ ਬਾਕੀ ਦੁਨੀਆਂ 'ਚ ਹਰ ਤਰ੍ਹਾਂ ਦੇ ਲੋਕ ਹੈ ਜੀ ਚੰਗੇ ਵੀ ਆ ਆਪਣੇ ਦੂਜੇ ਵੀ। ਹਾਂਜੀ ਚਲੋ ਜੀ ਬਹੁਤ ਮਿਹਰਬਾਨੀ ਬਾਜਵਾ ਸਾਹਿਬ ਦਰਸ਼ਨ ਕਰਾਂਗੇ ਜੀ ਤੁਹਾਡੇ ਛੇਤੀ। ਹਾਂ ਬਹੁਤ ਮਿਹਰਬਾਨੀ ਬਹੁਤ। ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ ਹੋਰ ਸੁਣਾਓ ਠੀਕ ਠਾਕ ਜੀ ਠੀਕ ਠਾਕ ਹਾਂਜੀ ਤੁਹਾਡੇ ਤੋਂ ਅੱਜ ਮੈਂ ਯਾਦ ਆ ਗਈ ਕਿ ਡਰਾਮੇ ਕਰਨ ਆਉਂਦੇ ਸੀ ਪਿੰਡਾਂ 'ਚ ਆਉਂਦੇ ਹੁੰਦੇ ਸੀ ਹਾਂਜੀ ਬਹੁਤ ਲੋਕ ਹਾਂਜੀ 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 ਚਾਹ ਹੁੰਦਾ ਸੀ ਪੂਰਾ ਹਾਂਜੀ ਚਾਹ ਵੀ ਬੜਾ ਹੁੰਦਾ ਸੀ ਪਰ ਉਹ ਡਰਾਮਾ ਏਦਾਂ ਦਾ ਕਰਦੇ ਹੁੰਦੇ ਰੀਅਲੀ ਬੰਦੇ ਇੰਨੇ ਸ਼ਾਂਤ ਹੋ ਜਾਂਦੇ ਇੰਨੇ ਰੋਲ 'ਚ ਨਹੀਂ ਉਹ ਕਰਦੇ ਹੀ ਵਧੀਆ ਹੈ ਜਾਂ ਪੂਨ ਭਗਤ ਦਾ ਜਾਂ ਹੋਰ ਵੀ ਆਪਣੇ ਕੋਈ ਵੀ ਕਰਦੇ ਸੀਗੇ ਜਾਣੀ ਕਹਿੰਦਾ ਉਹ ਏਦਾਂ ਹੁੰਦਾ ਸੀਗਾ ਵੀ ਬਹੁਤ ਸੋਹਣੇ ਪਿੰਡਾਂ 'ਚ ਕਰਨਾ ਹੁੰਦੇ ਸੀ ਹੁਣ ਤਾਂ ਉਹ ਖਤਮ ਉਦੋਂ ਹੋ ਗਿਆ ਹੁਣ ਤਾਂ ਪੁੱਛਦਾ ਨਹੀਂ ਕੋਈ ਏਦਾਂ ਨੂੰ ਹਨਾ ਜੀ ਥੀਏਟਰ ਦੀ ਗੱਲ ਕਰ ਲਈਏ ਡਰਾਮਿਆਂ ਦੀ ਕਰ ਲਈਏ ਜਾਂ ਰਾਮਲੀਲਾ ਦੇ ਵਿੱਚ ਵੀ ਬੜਾ ਟੈਲੈਂਟ ਆਰਟ ਜਿਹੜਾ ਦੇਖਣ ਨੂੰ ਮਿਲਦਾ ਸੀ ਮੁੰਡੇ ਨੇ ਸੀਤਾ ਦਾ ਰੋਲ ਕਰਦੇ ਹੁੰਦੇ ਤਕਰੀਬਨ ਮੁੰਡੇ ਵਰਖਾ ਸ਼ਾਇਦ ਅੱਜ ਤੱਕ ਵੀ ਮੁੰਡੇ ਹੀ ਕਰਦੇ ਨੇ ਰੋਲ ਸੀਤਾ ਦਾ ਬਹੁਤ ਘੱਟ ਕੋਈ ਰਾਮਲੀਲਾ ਹੋਣੀ ਜਿੱਥੇ ਕੁੜੀਆਂ ਕਰਦੀਆਂ ਹੋਣਗੀਆਂ ਅਤੇ ਅੱਜ ਤੱਕ ਵੀ ਉਹੀ ਰੁਝਾਨ ਚੱਲੀ ਆਉਂਦਾ ਵਧੀਆ ਕਰਦੇ ਹੁੰਦੇ ਸੀਗੇ ਹਾਂਜੀ ਅਤੇ ਇੱਕ ਇੱਕ ਐਕਟਿੰਗ ਦੀ ਗੱਲ ਕਰੀਏ ਤਾਂ ਪਿੰਡਾਂ 'ਚ ਵਾਜੇ ਵਾਲਿਆਂ ਨਾਲ ਇੱਕ ਮੁੰਡੇ ਕੁੜੀਆਂ ਬਣ ਕੇ ਆਉਂਦੇ ਹੁੰਦੇ ਸੀ ਤਾਂ ਫਿਰ ਉਹ ਨਾਲ ਨੱਚਦੇ ਹੁੰਦੇ ਨਚਾਰ ਜਿਹਨੂੰ ਕਹਿੰਦੇ ਹੁੰਦੇ ਸੀ ਅਤੇ ਉਹ ਹਾਂਜੀ ਇਹ ਬੜਾ ਰੰਗ ਹੁੰਦਾ ਸੀਗਾ ਜੀ ਆਪਣਾ ਚਲੋ ਮਿਹਰਬਾਨੀ ਜੀ ਬਹੁਤ ਤੁਹਾਡੀ ਮਨਜੀਤ ਸਿੰਘ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਸਤਿ ਸ਼੍ਰੀ ਅਕਾਲ ਜੀ ਸਰ ਸਤਿ ਸ਼੍ਰੀ ਅਕਾਲ ਕੌਣ ਬੋਲਦੇ ਜੀ ਹੁੰਦਲ ਸਾਹਿਬ ਕੀ ਕਹਿਣਾ ਚਾਹੁੰਦੇ ਜੀ ਪਰ ਉਹਨੇ ਕੰਮ ਨਹੀਂ ਕੀਤਾ ਜੀ ਉਹਨੇ ਉਦੋਂ 2 ਰੁਪਇਆ ਦੀ ਹੁੰਦੀ ਸੀਗੀ ਪੱਟੀ ਉਹ ਜਿਹੜੇ ਆਪਣੇ ਲੱਤਾਂ ਡਾਕਟਰਾਂ ਕੋਲ ਮਿਲਦੀ ਹੁੰਦੀ ਫਾਰਮਿਸਟ ਤੋਂ ਅੱਛਾ ਪੱਟੀ ਜਿਹੜੀ ਉਹ ਲੰਬ ਉੱਪਰ ਕਰਕੇ ਤੇ ਲਪੇਟ ਲਈ ਦੀ ਆ ਉਦੋਂ ਗਰਮ ਕਰ ਹਾਂਜੀ
ਲਵਾਂਗੇ। ਉਹਨੇ ਸਟੂਡੈਂਟ ਨੇ ਪੱਟੀ ਲਵੇਟ ਕੇ ਬਾਹਾਂ ਦੇ ਉੱਤੇ ਤੇ ਹੱਥ ਟੰਗ ਕੇ ਸਕੂਲ ਆ ਗਿਆ। ਅੱਛਾ ਜੀ। ਆਣ ਕੇ ਹੱਥੋਂ ਮੈਡਮਾਂ ਨੂੰ ਕਹਿੰਦਾ ਕਿਹਾ ਮੇਰੇ ਚ ਬਾਹਰ ਟੁੱਟ ਗਈ ਸੀ ਮੈਡਮ ਜੀ ਜੀ ਤੇ ਮੈਂ ਤੇ ਕੰਮ ਨੀ ਕਰ ਸਕਿਆ ਜੀ। ਉਹ ਚਲੋ ਮੈਡਮਾਂ ਕਹਿਤਾ। ਦੂਜੇ ਤੀਜੇ ਦਿਨ ਉਹਦੇ ਨਾਲ ਦੇ ਸਟੂਡੈਂਟ ਨੇ ਕਹਿਤਾ ਮੈਡਮ ਜੀ ਪਖੰਡ ਕਰਦਾ ਇਹ ਕੋਈ ਬਾਹ ਨੀ ਟੁੱਟੀ ਉਹਨੇ ਪੱਟੀ ਨੂੰ ਦੇ ਆ ਗਿਆ ਜੀ। ਤੇ ਉਹਦੀ ਬਾਂਹ ਖਿਲਾ ਕੇ ਦੇਖੀ ਤੇ ਉਹ ਬਿਲਕੁਲ ਸਹੀ ਉਹ ਸਟੂਡੈਂਟਾਂ ਦੀਆਂ ਐਕਟਿੰਗਾਂ ਵੱਖਰੀਆਂ ਹੁੰਦੀਆਂ। ਢਿੱਡ ਦੁਖਦੇ ਸੀ ਖਾਸ ਤੌਰ ਤੇ ਹੁੰਦੀ, ਢਿੱਡ ਦੁਖਦਾ ਪਤਾ ਨਹੀਂ ਲੱਗਦਾ ਹੁੰਦਾ ਸੀ। ਢਿੱਡ ਫੜ ਕੇ ਮੈਡਮ ਬਹੁਤ ਮਿਹਰਬਾਨੀ ਤੁਹਾਡੀ, ਉਦੋਂ ਬਹੁਤ ਮਿਹਰਬਾਨੀ। ਬ੍ਰੇਕ ਹੀ ਲੈ ਲੈਂਦੇ ਨਾਲ ਦੇ ਨਾਲ, ਹੁਣ ਫਿਰ ਮੇਰੇ ਖਿਆਲ ਸੂਤ ਲੱਗਾ ਆਖਰੀ ਸੈਗਮੈਂਟ ਦਾ ਵਿੱਚ ਦੇਖਾਂਗੇ, ਵੀਡੀਓ ਦਾ ਸੂਤ ਲੱਗਾ ਤਾਂ ਜ਼ਰੂਰ ਦਿਖਾਵਾਂਗੇ ਜੇ ਸਮਾਂ ਰਿਹਾ, ਅਤੇ ਨਹੀਂ ਤਾਂ ਫਿਰ ਅਸੀਂ ਕਾਲਾਂ ਦਾ ਹੀ ਸਮਾਪਤੀ ਕਰਾਂਗੇ। ਵੈਸੇ ਕੋਸ਼ਿਸ਼ ਕਰਾਂਗੇ, ਮੇਰੀ ਕੋਸ਼ਿਸ਼ ਪੂਰੀ ਹੋਏਗੀ, ਵੀਡੀਓ ਅਸੀਂ ਜ਼ਰੂਰ ਦੇਖੀਏ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਕਾਲਾਂ ਦਾ ਸਮਾਂ ਹੋਰ ਨਹੀਂ ਬੱਚਿਆਂ ਜੀ, ਕਾਲਾਂ ਹੋਰ ਨਹੀਂ ਲੈ ਹੋਣੀਆਂ, ਮੈਂ ਵੀਡੀਓ ਜ਼ਰੂਰ ਦਿਖਾਉਣੀ ਚਾਹੂੰਗਾ। ਉਮੀਦ ਕਰਦਾ ਵੀ ਰੰਗ ਮੰਚ ਜਿਹੜਾ ਦੁਨੀਆ ਦਾ ਹੈਗਾ ਅਸੀਂ ਆਪਣਾ ਆਪਣਾ ਕਿਰਦਾਰ ਜਿਹੜਾ ਵਧੀਆ ਤਰੀਕੇ ਨਾਲ ਨਿਭਾਵਾਂਗੇ। ਔਰ ਥੀਏਟਰ ਦੀ ਵੀ ਇਹ ਗੱਲ ਹੁੰਦੀ ਆ, ਥੀਏਟਰ ਦੇ ਵਿੱਚ ਜਿਹੜਾ ਕੋਈ ਵਧੀਆ ਕਿਰਦਾਰ ਨਿਭਾਉਂਦਾ ਅਤੇ ਉਹਨੂੰ ਤਾੜੀਆਂ ਵੱਜਦੀਆਂ ਅਤੇ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਂਦੇ ਆ ਉਹਦੇ ਕਿਰਦਾਰ। ਆਮ ਜ਼ਿੰਦਗੀ ਦੇ ਰੰਗਮੰਚ ਦੀ ਗੱਲ ਕਰੀਏ ਤਾਂ ਇੱਥੇ ਵੀ ਉਹਨਾਂ ਕਿਰਦਾਰਾਂ ਨੂੰ ਜ਼ਿੰਦਗੀ ਭਰ ਯਾਦ ਰੱਖਿਆ ਜਾਂਦਾ ਹੈ, ਉਹਨਾਂ ਦੇ ਨਾਂ 'ਤੇ ਤਾੜੀਆਂ ਵੱਜਦੀਆਂ ਨੇ ਜਿਨ੍ਹਾਂ ਦੇ ਵਧੀਆ ਕਿਰਦਾਰ ਵਧੀਆ ਰੋਲ ਅਸੀਂ ਆਮ ਜ਼ਿੰਦਗੀ ਦੇ ਵਿੱਚ ਨਿਭਾਉਂਦੇ ਹਾਂ। ਵਧੀਆ ਤੋਂ ਭਾਵ ਇਹ ਹੈ ਕਿ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕਿਸੇ ਦਾ ਮਾੜਾ ਨਾ ਸੋਚ ਕੇ ਨਾ ਕਰਕੇ ਅਗਰ ਵਧੀਆ ਕਿਰਦਾਰ ਨਿਭਾਉਂਦੇ ਹਾਂ ਤਾਂ ਉਸ ਕਿਰਦਾਰ ਨੂੰ ਵੀ ਸਾਡੇ ਤਾੜੀਆਂ ਵੱਜਦੀਆਂ ਨੇ। ਪਾਸ਼ ਦੀ ਇੱਕ ਕਵਿਤਾ ਸੀਗੀ ਇਹਨੇ ਰਾਣੇ ਨੇ ਭਾਰਤ ਮਾਂ ਉਹਦੇ ਵਿੱਚ ਖੇਤਾਂ ਦਾ ਪੁੱਤ ਦੇ ਵਿੱਚ ਵੀ ਉਹਨੇ ਬੋਲੀ ਸੀਗੀ ਖੇਤਾਂ ਦਾ ਪੁੱਤ। ਉਹਨੇ ਇਕੱਲਾ ਕਿ ਸੋਲੋ ਪਲੇ ਹੁੰਦਾ, ਸੋਲੋ ਪਲੇ ਕੀਤਾ ਸੀ, ਇਕੱਲੇ ਨੇ ਸਾਰਾ ਪਲੇ ਕਰਨਾ, ਕਹਿਣ ਤੋਂ ਭਾਵ ਜਿੰਨਾ ਵੀ 40-45 ਮਿੰਟ ਦਾ ਪਲੇ ਹੁੰਦਾ। ਉਹਦੇ ਵਿੱਚ ਪਾਸ਼ ਦੀ ਕਵਿਤਾ ਪੜ੍ਹੀ ਸੀ, ਬਹੁਤ ਵਧੀਆ, ਅਤੇ ਪਾਸ਼ ਦੀ ਕਵਿਤਾ ਮੇਰੀ ਵੈਸੇ ਪਸੰਦੀਦਾ ਹੈਗੀ ਆ। ਸੋ ਥੀਏਟਰ ਦੇ ਵਿੱਚ ਅਕਸਰ ਪਾਸ਼ ਦੀ ਗੱਲ ਕਰੀਏ ਜਾਂ ਅਸੀਂ ਸੰਤਰਾ ਉਦਾਸੀ ਦੀ ਗੱਲ ਕਰੀਏ, ਭਾਈ ਮੰਨਾ ਸਿੰਘ ਜੀ ਵੇਲੇ ਇਹਨਾਂ ਦੀਆਂ ਕਵਿਤਾਵਾਂ ਅਕਸਰ ਗੂੰਜਦੀਆਂ ਹੁੰਦੀਆਂ ਸੀਗੀਆਂ ਰੰਗਮੰਚ ਦੇ ਉੱਪਰ। ਅਤੇ ਅੱਜ ਵੀ ਮੈਂ ਪ੍ਰੋਗਰਾਮ ਦੀ ਸਮਾਪਤੀ ਪਾਸ਼ ਦੀ ਇਸ ਕਵਿਤਾ ਨਾਲ ਜੋ ਕਿ ਰਾਣਾ ਰਣਬੀਰ ਨੇ ਆਪਣੇ ਡਰਾਮੇ ਦੇ ਵਿੱਚ ਗਾਈ ਆ ਉਹਦੇ ਨਾਲ ਕਰਦਾ। ਤੁਸੀਂ ਦੇਖਦੇ ਰਹੋ ਜਸ ਪੰਜਾਬੀ, ਅਤੇ ਮੈਂ ਵਿਦਾ ਲੈਣਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਂ, ਅਸੀਂ ਤੀਸਰਾ ਮਹਾਯੁੱਧ ਲੜਾਂਗੇ। ਮਾਂ ਦੇ ਸਦਾ ਹੀ ਤੁੱਤ ਮੇਲੇ ਰਹਿਣ ਵਾਲੇ ਪੌਣੇ ਦੀ ਮਿੱਟੀ ਦੀ ਮਹਿਕ ਤੀਸਰਾ ਮਹਾਯੁੱਧ ਲੜੇਗੀ। ਤੀਸਰਾ ਮਹਾਯੁੱਧ ਕੋਹੇ ਨਾਲ ਲਿਪੇ ਕੋਠਿਆਂ ਦੀ ਸਾਦਗੀ ਲੜੇਗੀ। ਤੀਸਰਾ ਮਹਾਯੁੱਧ ਧਰਤੀ ਨੂੰ ਕੈਦ ਕਰਨਾ ਚਾਹੁੰਦੇ ਚਾਂਦੀ ਦੇ ਛੱਲੇ ਦੇ ਖਿਲਾਫ। ਧਰਤੀ ਮਾਂ, ਮੇਰੇ ਦੇਸ਼ ਕੀ ਧਰਤੀ, ਕਦੇ ਕੂ ਧਰਤੀ ਸਾਡੀ ਮਾਂ ਲੱਗਦੀ ਹੈ, ਕੱਲ ਨੂੰ ਕੂ ਧਰਤੀ ਸਾਡੀ ਭੂਆ ਲੱਗਦੀ ਹੈ। ਵੈਸੇ ਇਹ ਰੇਡੀਓ ਨੂੰ ਪੁੱਛੋ ਵੀ ਧਰਤੀ ਜੇ ਮਾਂ ਹੁੰਦੀ ਹੈ ਤਾਂ ਕਿਸ ਦੀ, ਇਹ ਪਾਕਿਸਤਾਨੀਆਂ ਦੀ ਕੀ ਹੋਈ ਤੇ ਭਾਰਤ ਵਾਲਿਆਂ ਦੀ ਕੀ। ਭਾਰਤ ਮੇਰੇ ਸਤਿਕਾਰ ਦਾ ਸਭ ਤੋਂ ਮਹਾਨ ਸ਼ਬਦ ਭਾਰਤ। ਪਰ ਜਦ ਵੀ ਕੋਈ ਸਮੁੱਚੇ ਭਾਰਤ ਤੇ ਕੌਮੀ ਏਕਤਾ ਦੀ ਗੱਲ ਕਰਦਾ ਹੈ ਤਾਂ ਮੇਰਾ ਚਿੱਤ ਕਰਦਾ ਉਹਦੀ ਟੋਪੀ ਹਵਾ ਚ ਉਛਾਲਦਿਆਂ ਉਹਨੂੰ ਦੱਸਾਂ ਕਿ ਭਾਰਤ ਦੇ ਅਰਥ ਕਿਸੇ ਦੁਸ਼ਯੰਤ ਨਾਲ ਸੰਬੰਧਿਤ ਨਹੀਂ, ਸਗੋਂ ਖੇਤਾਂ ਜਦਾਇ